जस टीवी देख रहे हो, मैं के पी सिंह टू द पॉइंट वी तुहाडा सब दा स्वागत करदा हां। दिल्ली दे बार्डरां ते किसान अंदोलन ते पंजाब विच नगर कौंसल नगर निगम चोणां दा नगर पंचायत चोणां दा खाड़ा पखिया होया। इह सब दे विचाले विरोध भी हो रहा है, हिंसा भी हो रही है, ते उस हिंसा ते विरोध दे विचाले इल्जाम तराशियां भी हो रही हैं। इल्जाम तराशियां दे विचाले पहुँच जिहड़ी गवर्नर तक भी की जा रही है, ते सब दे विचाले सत्ता पक्ष की कहेगी, विरोधी धिर की कहनगियां, ते इहनां सारयां दे सवाल होने लाज़मी है। किसान अंदोलन दा चोणां ते किन्ना सेक पांच तस्वीरां नाल आगाज़ करांगे अजी चर्चा दा। उस तस्वीरां तो बाद असी चर्चा शुरू करांगे जलालाबाद, जिथे 2 तरीक नूं इह सारा मामला शुरू हुंदा, जिथे हिंसा दी रिपोर्टिंग हुंदी आ, ते उस तो बाद केस भी दर्ज हुंदे आ। इत्थे सुखबीर सिंह बादल श्रोमणी अकाली दल दे प्रधान उह पहुंचे सीगे। 9 तरीक दी तस्वीर तुसीं देख रहे हो, जिथे सूबा बीजेपी प्रधान अश्विनी शर्मा हरां दा विरोध हुंदा, फिरोजपुर तस्वीर है। होशियारपुर दी तस्वीर तुसीं देख रहे हो 8 तरीक दी। इस तों बाद नंगल दी तस्वीर तुसीं देख रहे हो, इत्थे भी विरोध हो रहा, ते इहनां विरोध दे विचाले जिहड़ियां किसान यूनियन दे झंडे आ जिहड़े उह दिखाए जा रहे हैं। पुलिस प्रशासन आपदे आप नूं मुस्तैद दसदा, पर सब दे विचाले इल्जाम लगाए जा रहे हैं। ये कांग्रेस दी शहर ते यह विरोध करवाया जा रहा, बीजेपी ये इल्जाम लाउंदी है। तो सब तो वड्डी तस्वीर है पंजाब तो दिल्ली तक किसान अंदोलन जिहड़ा कि लगातार भखता जा रहा। तो वड्डा सवाल इको पूछा जाएगा इस चर्चा के, वड्डा सवाल असीं पुछांगे कि पंजाब दीआं स्थानक सरकारां दीआं चोणां किसान अंदोलन ने सियासी रणनीति इन्हों की विगाड़ता नहीं दिखेगी। इस सवाल पर बहस होगी, पैनल साडा मौजूद हैगा, उन्होंने तुहाडा तारुफ करा रहे हैं फटाफट। मलविंदर सिंह माली पोलीटिकल कमेंटेटर के तौर पर विचरते हैं, माली साहब अक्सर सोशल मीडिया से बहुत तिखियां टिप्पणियां के लिए जाने जाते हैं। माली साहब तुहाडा बहुत स्वागत है। महेशिंदर सिंह गरेवाल श्रोमणी अकाली दल के बहुत ही सीनियर आगू ने, तो पिछली जिहड़ी अकाली सरकार आ उहदे विच वी इन्हां दा बहुत अहम रोल रहा। इस करके महेशिंदर सिंह गरेवाल हरां सद्या श्रोमणी अकाली दल के बुलारे ने। गरेवाल साहब तुहाडा बहुत स्वागत है। राणा बलजीत सिंह चहल कांग्रेस के बुला रहे हैं, सत्ता पक्ष का सत्ता धिर की कह रही है उसते अपने कमेंट देंगे। राणा बलजीत सिंह चहल तुहाडा बहुत स्वागत है। तो संतोख सिंह सलाना आम आदमी पार्टी के बुला रहे हैं, ये चोणां भी लड़ चुके हैं। सारे माणा का बहुत स्वागत करते हैं जी। सब तो पहला सवाल राणा बलजीत सिंह चहल तुहानू करना चाहूँगा। राणा बलजीत सिंह चहल, भारतीय जनता पार्टी तो इन्होंने डिबेट्स में शामिल नहीं हो रही, वो कह रहे थे नगर कौंसल चोणां ते डिबेट रख लो असी आ जाएंगे, हुण उन्हें भी रख लिया, उन्हें भी नहीं आएगी। राणा बलजीत सिंह चहल वो सीधा सीधा तुहाडे ते इल्जाम ला रहे हैं, जिहड़ा भारतीय जनता पार्टी का विरोध हो रहा किसान अंदोलन की वजह करके, उस पिछे कांग्रेस का हाथ है। राणा बलजीत सिंह चहल देखो के पी सिंह जी, सब तो वड्डी तां गल है जो अज सारे विश्व के विच सारे वर्ल्ड दे विच बीजेपी का विरोध हो रहा, उहदा सिर्फ एक कारण है, जो मोदी सरकार तानाशाही के रूप में चाहते 3 कानून किसानों के उपर थोप रही है। तो जे दिल्ली की गल करिए, जे दिल्ली के किसान अंदोलन चलता तो उन्होंने भी कह देंगे कि पोलीटिकल शह के उपर हो रहा, कांग्रेस करवा रही है। जे कि पंजाब दे विच भी किसान आपका दर्द अपना बयान कर रहे हैं विरोध के रूप के, उसनों भी यह गल कह रहे हैं जी कांग्रेस हमला करवा रही है, जे इदा दी गल्लां। सो यह गल्लां दी सानू ज्यादा व्याख्या जिहड़ी है सानू लोग खुद दस रहे हैं, जिम्मेदारी तोड़ के लोग अगे वध गए। देखो एक गल के पी जी सीधी है कि जिहड़ा किसान संघर्ष है ओहदे विच भारतीय जनता पार्टी का विरोध सुभाविक है। मैं ये गल विच कोई दो राय नहीं है कि हर बंदे नूं पोलिटिकल फील्ड विच एक दूजे का विरोध करन दा हक है, पर विरोध विच वायलेंस आ जिहड़ी उह डेमोक्रेसी नहीं अलाउ करदी। उहदे विच जरूर लॉ एंड ऑर्डर विच मशीनरी नूं एनफोर्स करना चाहीदा है कि अपना विरोध जताउण, पीसफुल जताउण, उह उहनूं प्रवान करूगा हर डेमोक्रेटिक बंदा, पर जद उह वायलेंस विच कन्वर्ट होऊगा ਉਹ ਕਦੇ ਐਕਸੈਪਟੇਬਲ ਨਹੀਂ ਹੁੰਦਾ, ਭਾਵੇਂ ਉਹ ਊੜਾ ਹੋਵੇ, ਭਾਵੇਂ ਆੜਾ ਹੋਵੇ, ਕੋਈ ਹੋਵੇ। ਡੈਮੋਕਰੇਸੀ ਵਿੱਚ ਵਾਇਲੈਂਸ ਦੀ ਕੋਈ ਥਾਂ ਨਹੀਂ ਗੀ।
नहीं जो बीजेपी इल्जाम लगा रही है गरेवाल साहब, जो बीजेपी इल्जाम लगा रही है कि साढ़े ते हमले करवाने के पिछे कांग्रेस का हाथ है, अकाली दल स्टैंड करता सर बीजेपी के इस आर्गूमेंट ना? देखो ये तो बीजेपी वाले को होगा एविडेंस, ता कहंदा मेरे कोई इस गल ते कमेंट नहीं कि मैं कहां ये तो राणा जी दसन या बीजेपी वाले दसन कि ये करवाउंदे आ जां वो कहण जिहड़े करवाउंदे आ उन्हां कोल कोई एविडेंस होगा तो वह कहंदे होणे आ, मेरा इस गल बारे कोई मैनूं ज्ञात नहीं जाती गया। अकाली दल नूं लगदा कि कांग्रेस इल्जाम कांग्रेस हमले करवा रही है, अकाली दल नूं लगदा छड्डो बीजेपी नूं सर? देखो जिहड़े कांग्रेस ने नॉमीनेशन फाइल होने वेले शरेआम नंगा नाच किया वायलेंस का, उस गल तो ये अपने आपनों गुनाह तो माफ नहीं करा सकते, क्योंकि डेमोक्रेसी विच लोकां तक पहुंचना हर पार्टी का हक है, वोटा किनू पाउणियां है लोगों का फैसला है। पर जिस रुथलैसली जिस तरह काम कर रहे ने यह बहुत वड्डा नुकसान लोंग रन विच कांग्रेस नूं ही होगा, क्योंकि कदे दादे दियां कदे पोते दियां खूह दियां टिंडां वांगू पावर आउंदी जांदी रहिंदी है, यह चीजा फिर सारिया फेस करनिया पैंदियां ने जद समा चेंज हो जांदा है। इन्हां ने बिल्कुल जिस तरह 7-8 कमेटियां ने फिरोजपुर दे ते फिरोजपुर दे आले दुआले अपनी मेजोरिटी स्थापित करन लई यूनिलेटरली अकाली दल दे नहीं आम आदमी पार्टी दे नहीं सारिया दे कागज रिजैक्ट करते 8-8 हल्कियां चों ताकि साडी मेजोरिटी आ जावे। ये डेमोक्रेसी का कतल जरूर किया गया कांग्रेस वालों जिदे लिए इन्हां नूं लोकां नूं जवाब देना पड़ा। ठीक है चलो मैं तुहाडे कोल वापस आऊंगा, तुहाडे ते भी इल्जाम लाउंदे रहे है कि जो तुहाडी सरकार से वो तुसीं इदां करदे रहे हो। संतोख सिंह सलाना, आम आदमी पार्टी नूं इउं लगदा है कि कांग्रेस धक्का करदी पई है, बीजेपी जिहड़ा इल्जाम लगा रही है तुसीं बीजेपी दे इल्जामां दे नाल खड़दे हो? संतोख सिंह सलाना देखो कांग्रेस धक्का तां करदी है, धक्का करदी है जदों नामजदगियां भरियां गईयां ने जीरे च, जिवें गरेवाल साहब ने भी कहा जीरे च तरन तारण च सलाम च फिरोजपुर दे नेड़े तेड़े इन्हां ने धक्केशाही करके मेरे अपने जिले च मेरे अपने फतेहगढ़ जिले च 12 नंबर वार्ड है उत्थे अकाली दल दे कैंडीडेट दा भी आम आदमी पार्टी दे कैंडीडेट दे भी पर्चे जिहड़े रद्द कराए ने, धक्केशाही कीती है। पर जिहड़ी गल कांग्रेस दे इक इल्जाम लग रहा भी बीजेपी का विरोध करा रही है, मैं उहदे नाल सहमत नहीं हैगा। मैं इस ये गल कहनी चाहूँगा जिहड़ा विरोध हो रहा उह किसान अंदोलन करके बीजेपी का विरोध हो रहा, क्योंकि पंजाब दा ते देश दा किसान आ जिहड़ा पिछले लगभग 2.5 महीनों तो दिल्ली दीआं सड़कां ते रुल रहा, जिहड़ी बीजेपी आ उह गल सुणन नूं तैयार नहीं हैगी। उत्थे दूसरे देशों के बॉर्डर वांगू जिहड़ी कंडियालियां तारां किल्लां ला रही आ, तां जिहड़ा जायज़ आ किसानां दा विरोध आ जिहड़ा बीजेपी का विरोध कर रहे ने उह बिल्कुल जायज़ आ, उह होणा ही चाहीदा, क्योंकि जदों तुसीं गल सुणन नूं तैयार नहीं इक तबके दी खराब है जी, खराब आ लॉ एंड ऑर्डर स्थिति। असि पिछले दिन ही मैं खुद स्टेट चोन कमिशन चीमा जी दे नाल जाके मिलिया सी, असि कहा सी भी जिहड़ियां सुरक्षा फोर्सेज ने ओह लाइयां जाण, पर अज तक उहते कोई एक्शन नहीं लिया गया। ठीक है चलो वापस आऊँगा, ये इल्जाम अकाली दल भी ला रहे, एक छोटा ब्रेक लवेंगे, ब्रेक तो वापस आवेंगे। अमन कानून की स्थिति का हवाला दिता जा रहा पंजाब दे विच, जदों अमन कानून की स्थिति का हवाला दिता जाए तो जो ये सवाल भी उठता होवे नगर कौंसल चोणा नगर निगम चोणा नगर पंचायत चोणा की जरूरी सी होनिया चाहिए सी, ये भी एक धिर ने सवाल चुके है, तो उन्हां सवालों तो बाद उन्हां सवालों का की बनिया जां ये चोणा अपने टाइम तो लेट हो रही हैं, ये सवाल अपने आप विच वड्डा हैगा। ब्रेक तो वापस आ रहा वड्डा सवाल असं पूछ रहे हैं कि पंजाब दी स्थानक सरकार दी चोणां च किसान अंदोलन ने सियासी रणनीति बिगाड़ दी है। मालवी सिंह माली, अमन कानून की स्थिति पंजाब विच खराब है, माली साहब जो ये विरोधी पार्टियां इल्जाम लगा रही हैं? केपी जी एक पंजाबी की कहावत आ भी चोर नूं ना मारो चोर की मां नूं मारो। समस्या की आ जिहड़ा मॉडल एक्ट बनया 1993-94 च पंचायतां बारे, ये उस वेले बनया सी जदों मुल्क दे विच खास करके पंजाब दे विच फैडरलिज्म दे खातर लड़ाई चल रही सी, उदों केंद्र सरकार ने स्टेटां नूं बाईपास करके सीधा पिंड नाल लिंक जोड़ लई कानून पास किया सी जिहदे विच ग्राम सभा नूं मजबूत किया सी, 29 महकमे देण दी उहनां नूं गल कीती सी, उहनां दे हिसाब किताब दी गल कीती सी। उदों बाद की होया जी, फिर इह सारियां जिहड़ियां पार्टियां दी फैडरलिज्म वालियां इह उहनां ने करप्ट भी कर लिया ते करप्ट भी कर लिया ना, हुण सेंटर चाहुंदा
ਵੀ ਇਹ ਕਾਨੂੰਨ ਅਸਲੀ ਅਰਥਾਂ 'ਚ ਲਾਗੂ ਕੀਤਾ ਜਾਵੇ ਨਾ ਕੋਈ ਸਟੇਟ ਪਾਰਟੀ ਚਾਹੁੰਦੀ ਹੈ ਇਹਨਾਂ ਚੋਣਾਂ ਦੇ ਵਿੱਚ ਪਾਰਟੀ ਦੇ ਆਧਾਰ ਤੇ ਚੋਣ ਲੜਨ ਦਾ ਕੋਈ ਮਤਲਬ ਨਹੀਂ ਕਿਉਂਕਿ ਸਟੇਟਾਂ ਨੂੰ ਅਧਿਕਾਰ ਦਿੱਤੇ ਨੇ ਜਿਹਦੇ ਕਰਕੇ ਇਸ ਪ੍ਰਬੰਧ ਨਾਲ ਇਹ ਖਿਲਵਾੜ ਕਰਦੇ ਰਹੇ ਆ ਕਦੇ ਗ੍ਰਾਮ ਸਭਾ ਵੀ ਹੋਣ ਦਿੰਦੇ ਕਿਸੇ ਥਾਂ ਤੇ ਜਦੋਂ ਵੀ ਇਹ ਗੱਲ ਆਉਂਦੀ ਹੈ ਪੰਚਾਇਤਾਂ ਦੀ ਉੱਥੇ ਇਹਨਾਂ ਨੇ ਪਾਰਟੀਆਂ ਘੁਸੇੜੀਆਂ ਨੇ ਅਸੀਂ ਕਾਰਪੋਰੇਸ਼ਨਾਂ ਤੇ ਨਿਸ਼ਾਨ ਤੇ ਲੜਾਂਗੇ ਜੀ ਉਹ ਤੇ ਨਹੀਂ ਲੜਾਂਗੇ ਇਹ ਲੋਕਾਂ ਦੀ ਚੋਣ ਆ ਸਥਾਨਕ ਸਰਕਾਰਾਂ ਦੀ ਚੋਣ ਆ ਪਰ ਕਿਉਂ ਕਿਉਂਕਿ ਇੱਕ ਗੀਤ ਆ ਨਾ ਜੀ ਰਾਜ ਬਰਾੜ ਦਾ ਲੈ ਲਵੇ ਸਰਪੰਚੀ ਸਰਕਾਰੀ ਪੈਸਾ ਖਾਵਾਂਗੇ ਸੋ ਇਸ ਕਰਕੇ ਇਹਨਾਂ ਨੇ ਸਾਰੇ ਸਿਸਟਮ ਨੂੰ ਤਬਾਹ ਕਰਨ ਲਈ ਸਾਰੀਆਂ ਪਾਰਟੀਆਂ ਨੇ ਕੋਸ਼ਿਸ਼ਾਂ ਕੀਤੀਆਂ ਨੇ ਮਤਲਬ ਕੀ ਆ ਜੀ ਪਾਰਟੀ ਚੋਣ ਨਿਸ਼ਾਨ ਤੇ ਪਿੰਡ ਦੀ ਪੰਚਾਇਤ ਜਾਂ ਕੋਈ ਹੋਰ ਲੜਨ ਦਾ ਇਹਨਾਂ ਨੇ ਉਹ ਉਹਦੇ ਵਿੱਚ ਘੁਸੋੜਿਆ ਕਦੇ ਕਹਿਤਾ ਸਰਪੰਚ ਸਿੱਧਾ ਚੁਣਿਆ ਜਾਊ ਕਦੇ ਕਹਿੰਦਾ ਪੰਚ ਸਿੱਧਾ ਚੁਣਿਆ ਜਾਊ ਇਹ ਜਿਹੜੀ ਲੋਕਾਂ ਦੀ ਸ਼ਕਤੀ ਆ ਲੋਕਾਂ ਦੇ ਆਪਣੇ ਨੁਮਾਇੰਦਿਆਂ ਨੂੰ ਚੁਣਨ ਦੀ ਸ਼ਕਤੀ ਆ ਉਹਨੂੰ ਸਾਰੀਆਂ ਪਾਰਟੀਆਂ ਖੋਰ ਰਹੀਆਂ ਨੇ ਤੁਸੀਂ ਇਹਨਾਂ ਦੇ ਫਾਈਲਾਂ ਚੱਕ ਕੇ ਦੇਖ ਲਓ ਜਿਹੜੀ ਸਰਕਾਰ ਹੁੰਦੀ ਆ ਉਹਦੇ ਖਿਲਾਫ ਉਹੀ ਦੋਸ਼ ਉਹ ਲਾਉਂਦੀ ਆ ਕੰਨੇ ਬਿੰਦੀ ਦਾ ਫਰਕ ਨਹੀਂ ਹੁੰਦਾ ਜਿਹੜੀ ਉਹ ਲਾਉਂਦੀ ਆ ਜੀ ਸੋ ਇਸ ਕਰਕੇ ਬੁਨਿਆਦੀ ਤੌਰ ਤੇ ਗੜਬੜੇ ਇਹ ਆ ਵੀ ਇਹ ਪਾਰਟੀ ਚੋਣ ਨਿਸ਼ਾਨ ਤੇ ਨਹੀਂ ਲੜੀਆਂ ਜਾਣੀਆਂ ਚਾਹੀਦੀਆਂ ਸੀ ਚੋਣਾਂ ਕਿਉਂਕਿ ਇਹ ਪਹਿਲਾਂ ਦੇ ਰਾਸ ਆਉਂਦਾ ਸੀ ਕੰਮ ਹੁਣ ਇੱਕ ਹਾਲਾਤ ਇਹੋ ਜਿਹੇ ਬਣ ਗਏ ਕਿਸਾਨ ਅੰਦੋਲਨ ਦੇ ਕਿ ਸਾਰੀਆਂ ਪਾਰਟੀਆਂ ਲੋਕਾਂ ਦੇ ਨਿਸ਼ਾਨੇ ਤੇ ਆ ਗਈਆਂ ਉਹ ਇਸ ਗੱਲ ਤੇ ਪਹੁੰਚ ਗਈਆਂ ਵੀ ਤੁਸੀਂ ਸਾਡਾ ਹੱਥ ਪੱਲਾ ਨਹੀਂ ਫੜ ਰਹੇ ਲਗਾਤਾਰ ਤੁਸੀਂ ਲਗਾਤਾਰ ਸਾਡੇ ਨਾਲ ਧੱਕਾ ਕਰ ਰਹੇ ਹੋ ਨਿਸ਼ਾਨੇ ਤੇ ਬੀਜੇਪੀ ਆ ਅਕਾਲੀ ਦਲ ਵੀ ਹੈਗਾ ਆਮ ਆਦਮੀ ਪਾਰਟੀ ਥੋੜੀ ਜਿਹੀ ਬਚੀ ਹੋਈ ਆ ਸੋ ਇਸ ਕਰਕੇ ਇਹ ਜਿਵੇਂ ਕਹਿੰਦੇ ਆਪੇ ਫਸੜੀਏ ਤੈਨੂੰ ਕੌਣ ਛਡਾਵੇ ਬਾਕੀ ਗੱਲਾਂ ਠੀਕ ਨੇ ਅਕਾਲੀ ਸਰਕਾਰ ਵੇਲੇ ਕੀ ਹੁੰਦਾ ਰਿਹਾ ਜੀ ਮੈਨੂੰ ਤੁਸੀਂ ਇਹ ਦੱਸੋ ਕਾਂਗਰਸ ਸਰਕਾਰ ਵੇਲੇ ਕੀ ਹੁੰਦਾ ਰਿਹਾ ਜੀ ਹੁਣ ਇਹਨਾਂ ਨੇ ਤਾਂ ਇੱਕ ਉੱਤਰ ਕਾਟੋ ਮੈਂ ਜਿਹੜਾ ਦੀ ਖੇਡ ਫੜੀ ਹੋਈ ਆ ਖੂਹ ਦੀਆਂ ਟੰਡਾਂ ਹੋਈਆਂ ਵੀ ਅੱਜ ਇਹਨਾਂ ਦੀ ਵਾਰੀ ਆ ਕੱਲ੍ਹ ਨੂੰ ਸਾਡੀ ਵਾਰੀ ਆ ਕੋਈ ਇਹ ਸੁਧਾਰਨ ਦੀ ਕੋਸ਼ਿਸ਼ ਕਰ ਰਿਹਾ ਵੀ ਇਹ ਕਿਵੇਂ ਰੋਕਿਆ ਜਾ ਸਕਦਾ ਇਹਨੂੰ ਕਿਵੇਂ ਹੱਲ ਕੀਤਾ ਜਾ ਸਕਦਾ ਅਸਲ ਸਵਾਲ ਇਹ ਆ ਬਾਕੀ ਠੀਕ ਆ ਅਮਨ ਕਾਨੂੰਨ ਦਾ ਮਸਲਾ ਸਰਕਾਰ ਦੇ ਹੱਥ 'ਚ ਆ ਤੁਸੀਂ ਸੁਖਬੀਰ ਸਿੰਘ ਬਾਦਲ ਦੀ ਉਦਾਹਰਨ ਦਿੱਤੀ ਆ ਉਸ ਦਿਨ ਸਰਬ ਪਾਰਟੀ ਮੀਟਿੰਗ ਸੀ ਪੰਜਾਬ 'ਚ ਉਸ ਦਿਨ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਸੀ ਜੀ ਐਡਾ ਕੀ ਇੰਟਰਸਟ ਸੀ ਵੀ ਸੁਖਬੀਰ ਸਿੰਘ ਬਾਦਲ ਇਹ ਸਾਰੀਆਂ ਗੱਲਾਂ ਨੂੰ ਉਲੰਘ ਕੇ ਉਹ ਲੋਕਲ ਚੋਣ ਦੇ ਵਿੱਚ ਕਾਗਜ਼ ਭਰਾਉਣ ਜਾ ਰਿਹਾ ਆਪਣੇ ਆਪ 'ਚ ਇਹ ਵੀ ਇੱਕ ਵੱਡਾ ਸਵਾਲ ਆ ਠੀਕ ਆ ਉਹਨਾਂ ਨੂੰ ਹੱਕ ਆ ਮੈਂ ਹੱਕ ਨੂੰ ਨਹੀਂ ਨਾ ਕਹਿੰਦਾ ਬਾਕੀ ਇਹ ਵੀ ਗੱਲ ਠੀਕ ਆ ਪੁਰਅਮਨ ਵਿਰੋਧ ਕਰਨਾ ਚਾਹੀਦਾ ਹਿੰਸਾ ਨਹੀਂ ਹੋਣੀ ਚਾਹੀਦੀ ਇਹਨਾਂ ਗੱਲਾਂ ਦਾ ਸਾਨੂੰ ਵਿਰੋਧ ਕਰਨਾ ਚਾਹੀਦਾ ਜਿੱਥੇ ਵੀ ਕਿਤੇ ਹਿੰਸਾ ਆਉਂਦੀ ਆ ਪਰ ਜੇ ਤੁਸੀਂ ਆਪੋ ਆਪਣੀਆਂ ਡਿਊਟੀਆਂ ਨਿਭਾਵੋ ਗੜਬੜਾਂ ਨੂੰ ਸੂਤ ਕਰਨ ਲਈ ਨਿਯਮ ਬਣਾਵੋ ਉਹੋ ਜਿਹੇ ਰੂਲ ਬਣਾਵੋ ਫਿਰ ਇਹ ਸਮੱਸਿਆਵਾਂ ਕਾਹਨੂੰ ਪੈਦਾ ਹੋਣ ਜੀ ਠੀਕ ਹੈ ਮਿਸ਼ਨ ਦਾ ਗਰੇਵਾਲ ਇਹ ਕਹਿੰਦੇ ਆ ਕਿ ਪਾਰਟੀ ਚੋਣ ਨਿਸ਼ਾਨ ਤੇ ਚੋਣਾਂ ਨਹੀਂ ਲੜਨੀਆਂ ਚਾਹੀਦੀਆਂ ਗਿਆ ਗਰੇਵਾਲ ਸਾਹਿਬ ਤੁਸੀਂ ਇਹ ਮੇਰਾ ਖਿਆਲ ਮਾਲੀ ਸਾਹਿਬ ਨੂੰ ਸ਼ਾਇਦ ਕਿਉਂਕਿ ਬੜੇ ਸੁਚੇਤ ਆ ਵੈਸੇ ਪੰਚਾਇਤਾਂ ਦੀਆਂ ਚੋਣਾਂ ਕਦੇ ਵੀ ਕੋਈ ਵੀ ਪਾਰਟੀ ਸਿੰਬਲ ਤੇ ਨਹੀਂ ਲੜੀ ਬਲਾਕ ਸਮਤੀ ਜ਼ਿਲ੍ਹਾ ਪ੍ਰੀਸ਼ਦ ਮਿਊਨਸੀਪਲ ਕਾਰਪੋਰੇਸ਼ਨ ਤੇ ਮਿਊਨਸੀਪਲ ਕਮੇਟੀਆਂ ਸਿੰਬਲ ਤੇ ਲੜੀਆਂ ਜਾਂਦੀਆਂ ਨੇ ਜਿਹੜੀਆਂ ਪੰਚਾਇਤਾਂ ਨੇ ਉਹ ਅੱਜ ਤੱਕ ਵੀ ਕੋਈ ਪੋਲੀਟੀਕਲ ਪਾਰਟੀ ਆਪਣੇ ਸਿੰਬਲ ਤੇ ਨਹੀਂ ਲੜੀ ਉੱਥੇ ਕਿਉਂਕਿ ਪਿੰਡ ਦਾ ਭਾਈਚਾਰਾ ਹੁੰਦਾ ਉਹ ਲੋਕ ਆਪ ਖੜਦੇ ਨੇ ਬਾਕੀ ਗੱਲ ਦੂਸਰੀ ਇਹ ਰਹੀ ਕਿ ਇਹ ਡੈਮੋਕਰੇਟਿਕ ਸੈਟਅਪ ਵਿੱਚ ਇਹ ਲੋਕਲ ਬਾਡੀਜ਼ ਪਿਲ ਫਾਊਂਡੇਸ਼ਨ ਹੁੰਦੀ ਹੈ ਲੋਕਾਂ ਦੇ ਵਿੱਚ ਕਲੈਰਿਟੀ ਚਾਹੀਦੀ ਆ ਕਿ ਉਹ ਸੇਵਾ ਕਿਹਨੂੰ ਦੇ ਰਹੇ ਨੇ ਇਹ ਸਿੰਬਲ ਜੇ ਕੱਲ੍ਹ ਨੂੰ ਤਾਂ ਫਿਰ ਇਹ ਵੀ ਹੋਊਗਾ ਕਿ ਆਪਾਂ MLA ਵੀ ਸਿੰਬਲ 'ਤੇ ਨਾ ਲੜੀਏ ਕਿਉਂਕਿ ਇੱਕ ਦੂਜੇ ਨਾਲ ਵਿਗਾੜ ਪਊਗਾ ਬਿਨਾਂ ਸਿੰਬਲ ਦੇ ਚਾਹੀਦਾ ਪਾਰਲੀਮੈਂਟ ਵੀ ਨਾ ਲੜੀਏ ਇਹ ਗੱਲ ਨਹੀਂ ਗੀ ਬਜਾਏ ਕਿ ਸ਼ਾਰਟ ਕਮਿੰਗਸ ਆ ਜਿਹੜੀਆਂ ਕਮੀਆਂ ਉਹ ਦੂਰ ਕੀਤੀਆਂ ਜਾਣ ਅਤੇ ਉਹਦੇ ਥਾਂ ਆਲਟਰਨੇਟ ਇਹ ਕਹਿਣਾ ਕਿ ਜੇ ਸਿੰਬਲ 'ਤੇ ਹੀ ਨਾ ਲੜਿਆ ਜਾਵੇ ਮੈਂ ਇਹਦੇ ਨਾਲ ਬਹੁਤਾ ਸਹਿਮਤ ਨਹੀਂ ਗਾ ਦੂਸਰੀ ਗੱਲ ਮੈਂ ਜਿਹੜੀ ਇਹ ਕਹਿਣੀ ਚਾਹੁੰਦਾ ਹੈਗਾ ਕਿ ਪੰਜਾਬ ਦਾ ਸੰਤਾਪ ਇਹ ਹੈ ਕਿ ਇੱਥੇ ਵਾਇਲੈਂਸ ਜਦ ਹੁੰਦੀ ਆ ਉਹ ਵਾਇਲੈਂਸ ਸ਼ੁਰੂ ਹੋਈ ਹੋਈ ਬਹੁਤ ਦੂਰ ਤੱਕ ਜਾਂਦੀ ਹੈ ਅਸੀਂ ਪਿੱਛੇ ਵੀ ਦੇਖਿਆ ਹੈਗਾ ਨਿੱਕੀ ਜਿਹੀ ਗੱਲ ਤੋਂ ਕੰਮ ਸ਼ੁਰੂ ਹੋਇਆ ਸੀ ਉਹ ਚੰਗਿਆੜੀ ਕਿੰਨੀ ਦੂਰ ਤੱਕ ਗਈ ਤੇ ਜਿਹਦਾ ਸੰਤਾਪ ਪੰਜਾਬ ਨੇ 20 ਸਾਲ ਹੋ ਗਿਆ ਤੀਸਰੀ ਗੱਲ ਮੈਂ ਜਿਹੜੀ ਕਹਿਣਾ ਚਾਹੁੰਦਾ ਹੈਗਾ ਕਿ ਜਿਹੜਾ ਤੁਸੀਂ ਕਿਸਾਨ ਸੰਘਰਸ਼ ਵਾਲੀ ਗੱਲ ਕੀਤੀ ਹੈ ਦੇਖੋ ਇਹ ਮੇਰਾ ਖਿਆਲ ਕੋਈ ਪੋਲੀਟੀਕਲ ਕੰਪਲਸ਼ਨ ਜਿਹੜੀ ਕੌਨਸਟੀਟਿਊਸ਼ਨ ਅਮੈਂਡਮੈਂਟ ਕਿ 6 ਮਹੀਨੇ ਦੇ ਵਿੱਚ ਜ਼ਰੂਰੀ ਕੌਣੀ ਇਲੈਕਸ਼ਨ ਆ ਜੇ ਉਸੀ ਨਾ ਹੋਵੇ ਤਾਂ ਵੈਸੇ ਇਹ ਰਾਈਪ ਟਾਈਮ ਨਹੀਂ ਸੀਗਾ ਇਲੈਕਸ਼ਨ ਲਈ ਜਦ ਕਿਸਾਨ ਐਡੇ ਵੱਡੇ ਸੰਘਰਸ਼ ਬੈਠੇ ਆ ਮੈਨੂੰ ਨਹੀਂ ਸਮਝ ਆਈ ਕਿ ਮਜਬੂਰੀ ਸਰਕਾਰ ਨੂੰ ਕੀ ਸੀਗੀ ਕਿ ਉਧਰ ਤਾਂ ਕਿਸਾਨ ਸੰਘਰਸ਼ ਚੱਲ ਰਿਹਾ ਗਰੇਵਾਲ ਸਾਹਿਬ ਤੁਸੀਂ ਇਹ ਡਿਮਾਂਡ ਕੀਤੀ ਸੀਗੀ ਵੀ ਚੋਣਾਂ ਲੇਟ ਕਰਵਾਈਆਂ ਜਾਣ ਜਾਂ ਕਿਸਾਨ ਸੰਘਰਸ਼ ਤੋਂ ਬਾਅਦ ਹੋਣੀਆਂ ਚਾਹੀਦੀਆਂ ਅਸੀਂ ਕੀਤੀ ਸੀ ਜੀ ਬਿਲਕੁਲ ਕੀਤੀ ਸੀ ਉਹ ਕਹਿੰਦੇ ਕੌਨਸਟੀਟਿਊਸ਼ਨਲ ਪ੍ਰੋਬਲਮ ਆ ਸਾਡੇ ਚ ਅਸੀਂ ਕਿਹਾ ਸੀਗਾ ਨਾ ਸਕੂਲ ਖੋਲਣ ਦੀ ਲੋੜ ਆ ਹਲੇ ਨਾ ਕਾਲਜ ਖੋਲਣ ਦੀ ਲੋੜ ਹੈ
संघर्ष चल रहा है, शायद कोई सरकार दी मजबूरी हो। सर तुहाडे तुहाडे इलाके दे गरेवाल साहब, तुहाडे इलाके दे बैंस भरा गरेवाल साहब, केपी जी एक सेकंड सुन लो। हां जी बोलो, बुलाने होने गल सुन लिया। बोलो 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 गरेवाल साहब, बोलो, तुहाडी गल सुनन वास्ते बैठे हां। असी यही गल कही सी कि सरकार नु स्कूल कॉलेज इस लई खोलने पए क्योंकि ये फीडबैक मिली गवर्नमेंट नु कि जेडे किसाना दे मोर्चिया ते जेडियां बसां ढो रहीयां ने स्कूल कॉलेज बंद होण करके स्कूलां कॉलेजां दीयां बच्चा किसान उत्थे जा रहे ने। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਇਹ ਹੋਈਆਂ ਇੱਕ ਕੰਟੀਨਿਊਟੀ ਆਫ ਪ੍ਰੋਸੈਸ ਵਿੱਚ ਉਸ ਤੋਂ ਡਿਸਟਰੈਕਟ ਕਰਨ ਲਈ ਹੋਈਆਂ। ਤੋ ਮੈਂ ਸਮਝਦਾ ਕਿ ਜਿਹੜਾ ਪੰਜਾਬ ਹੈ, ਪੰਜਾਬ ਬਹੁਤ ਪੀਸ ਲਵੇਗਾ, ਇਹ ਬੜਾ ਮੋਟਾ ਮੋਢਾ ਠੰਡਾ ਰਹਿਣ ਗਿਝਿਆ ਹੋਇਆ, ਪਰ ਜੇ ਇਹਨੂੰ ਕਿਤੇ ਕੋਈ ਚੰਗਿਆੜੀ ਫੜ ਲਏ ਤੇ ਫਿਰ ਇਹਦੇ ਭਾਂਬੜ ਵੀ ਬੜੀ ਦੂਰ ਤੱਕ ਜਾਂਦੇ ਆ। ਇਸ ਵੇਲੇ ਲੋੜ ਹੈ ਪੰਜਾਬ ਵਿੱਚ ਅਮਨ ਸ਼ਾਂਤੀ ਭਾਈਚਾਰਕ ਸਾਂਝ ਰੱਖਣ ਦੀ। ਮਾਲੀ ਸਾਹਿਬ ਨੇ ਬੜੀ ਸੋਹਣੀ ਗੱਲ ਕਹੀ ਕਿ ਪਾਰਲੀਮੈਂਟ ਦਾ ਸੈਸ਼ਨ ਵੀ ਸੀਗਾ, ਆਲ ਪਾਰਟੀ ਮੀਟ ਵੀ ਸੀਗੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਉੱਥੇ ਜਲਾਲਾਬਾਦ ਕਿਉਂ ਗਏ? ਉਦੋਂ ਪਹਿਲੇ ਦਿਨ ਜਿਸ ਦਿਨ ਸਰਦਾਰ ਸੁਖਬੀਰ ਸਿੰਘ ਬਾਦਲ ਜਲਾਲਾਬਾਦ ਗਏ, ਆਮ ਆਦਮੀ ਪਾਰਟੀ ਵਾਲੇ ਕਾਗਜ਼ ਭਰਨ ਗਏ ਤੇ ਜੋ ਆਲ ਪਾਰਟੀ ਮੀਟ ਵਿੱਚ ਸਰਦਾਰ ਚੀਮਾ ਤੇ ਅਮਨ ਅਰੋੜਾ ਨੇ ਉੱਥੇ ਦੱਸਿਆ ਕਿ ਜਲਾਲਾਬਾਦ ਦੇ ਐਸ ਐਚ ਓ ਹੀ ਉਹਨਾਂ ਤੋਂ ਪੇਪਰ ਖੋਹ ਕੇ ਲੈ ਗਿਆ। ਇਹ ਨੀ ਕਿ ਕਾਂਗਰਸ ਦੇ ਵਰਕਰ, ਐਸ ਐਚ ਓ ਜਲਾਲਾਬਾਦ ਹੀ ਆਮ ਆਦਮੀ ਪਾਰਟੀ ਦੇ ਸਾਰੇ ਕੈਂਡੀਡੇਟਾਂ ਦਾ ਪੇਪਰ ਖੋਹ ਕੇ ਲੈ ਗਿਆ, ਭਰ ਨਹੀਂ ਦਿੱਤੇ। ਉਹ ਇਨਫੋਰਮੇਸ਼ਨ ਸੀ ਸਾਡੇ ਕੋਲ ਕਿ ਇਹਨਾਂ ਨੇ ਭਰ ਨਹੀਂ ਦੇਣੇ, ਉਸ ਲਈ ਪਾਰਟੀ ਪ੍ਰਧਾਨ ਦੇ ਪਾਰਲੀਮੈਂਟਰੀ ਕੰਸਟੀਚੁਐਂਸੀ ਦਾ ਹਿੱਸਾ ਜਲਾਲਾਬਾਦ, ਉਹਨਾਂ ਦਾ ਉੱਥੇ ਜਾਣਾ ਕੋਈ ਗੁਨਾਹ ਨਹੀਂ ਸੀਗਾ। ਲੋਕ ਰਾਜ ਵਿੱਚੋਂ ਪਾਰਟੀ ਦੇ ਮੁਖੀ ਨੇ ਉਹਨਾਂ ਨੂੰ ਆਪਣੀ ਪਾਰਟੀ ਦੇ ਵਰਕਰ। ਠੀਕ ਹੈ ਗਰੇਵਾਲ ਸਾਹਿਬ, ਜਲਾਲਾਬਾਦ ਵੱਡਾ ਹੋ ਗਿਆ ਤੇ ਸਰਬ ਪਾਰਟੀ ਬੈਠਕ ਛੋਟੀ ਹੋ ਗਈ? ਪਾਰਟੀ ਪ੍ਰਧਾਨ ਨੇ ਆਪਣੀ ਰਾਏ ਨਾਲ ਦੇਖਣੀ ਹੈ। ਸੈਸ਼ਨ ਚੱਲ ਰਿਹਾ ਸੀਗਾ, ਭਗਵੰਤ ਮਾਨ ਜੀ ਵੀ ਆਲ ਪਾਰਟੀ ਮੀਟ ਚ ਆਏ ਹੈ, ਉਹ ਸੈਸ਼ਨ ਹੀ ਛੱਡ ਕੇ ਹਰ ਚੀਜ਼ ਦੀ ਇੰਪੋਰਟੈਂਸ ਹੁੰਦੀ ਹੈ, ਕਿਉਂ ਨੀ ਹੁੰਦੀ? ਸੰਤੋਖ ਸਿੰਘ ਸਲਾਣਾ, ਜੋ ਇਹਨਾਂ ਨੇ ਤਰਕ ਦਿੱਤਾ ਕਿ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਦੱਸਿਆ ਕਿ ਐਸ ਐਚ ਓ ਸਾਹਿਬ ਉੱਥੋਂ ਕਾਗਜ਼ ਖੋਹ ਕੇ ਰਹਿ ਗਏ, ਸਲਾਣਾ ਸਾਹਿਬ ਇਹ ਤੁਹਾਡੀ ਸਪੋਰਟ ਵਿੱਚ ਗਏ ਸੀਗੇ ਜਾਂ ਜਮਹੂਰੀਅਤ ਦੀ ਸਪੋਰਟ ਵਿੱਚ ਗਏ ਸੀ? ਸੰਤੋਖ ਸਿੰਘ ਸਲਾਣਾ, ਦੇਖੋ ਜੋ ਮਾਹੌਲ ਉਸ ਦਿਨ ਸਿਰਜਿਆ ਗਿਆ ਕਾਂਗਰਸ ਵੱਲੋਂ, ਉਹਨੂੰ ਦੇਖ ਕੇ ਸੁਖਬੀਰ ਬਾਦਲ ਜੀ ਵੀ ਗਏ ਹੋਣਗੇ, ਭਗਵੰਤ ਮਾਨ ਜੀ ਵੀ ਗਏ ਸੀ, ਮਾਨ ਸਾਹਿਬ ਵੀ ਉੱਥੇ ਗਏ ਸੀ। ਜਦ ਸਾਨੂੰ ਪਤਾ ਲੱਗਿਆ ਵੀ ਉੱਥੇ ਧੱਕੇਸ਼ਾਹੀ ਹੋ ਰਹੀ ਆ, ਜਦੋਂ ਕਾਂਗਰਸ ਕਿਸਾਨ ਅੰਦੋਲਨ ਚੱਲ ਰਿਹਾ, ਉਹ ਅੰਦੋਲਨ ਦੇ ਵਿੱਚ ਇਲੈਕਸ਼ਨ ਕਰਵਾ ਰਹੀ ਆ, ਇੱਕ ਕਿਸਮ ਦਾ ਮਿਊਨਸਪੈਲਿਟੀਆਂ ਜਾਂ ਨਗਰ ਨਿਗਮਾਂ ਦੀਆਂ ਚੋਣਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੀ ਆ। ਉਹ ਉਹਨਾਂ ਨੇ ਇਹ ਵੀ ਨਹੀਂ ਦੇਖਿਆ ਵੀ ਕਿਸਾਨ ਅੰਦੋਲਨ ਚੱਲ ਰਿਹਾ, ਇਹਨੂੰ ਚੋਣਾਂ ਨੂੰ ਲੇਟ ਕਰ ਲਈਏ ਔਰ ਕਾਗਜ਼ ਰੱਦ ਕਰਵਾ ਕੇ ਜਾਂ ਕਾਗਜ਼ ਖੋ ਕੇ, ਤਰਨ ਤਾਰਨ ਚ ਵੀ ਕਾਗਜ਼ ਖੋਏ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਖੋ ਕੇ ਭੱਜਿਆ, ਤਾਂ ਪਾਰਟੀਆਂ ਦੇ ਹੈੱਡਾਂ ਦਾ ਫਰਜ਼ ਬਣਦਾ ਵੀ ਉਹ ਆਪਣੇ ਵਲੰਟੀਅਰਾਂ ਦੇ ਨਾਲ ਖੜਨ। ਉਹ ਖੜੇ ਨੇ, ਲੇਕਿਨ ਉੱਥੇ ਜਿਹੜੀ ਲਾ ਐਂਡ ਆਰਡਰ ਦੀ ਸਥਿਤੀ ਆ ਉਹ ਤਾਂ ਕਾਂਗਰਸ ਨੇ ਮੰਨ ਲਓ ਮੇਨਟੇਨ ਕਰਨੀ ਸੀ ਨਾ, ਉਹਨਾਂ ਲੋਕਾਂ ਨੂੰ ਰੋਕਣਾ ਕਿਹਨੇ ਸੀ? ਸਰਕਾਰ ਨੇ ਰੋਕਣਾ ਸੀ, ਪ੍ਰਸ਼ਾਸਨ ਨੇ ਰੋਕਣਾ ਸੀ, ਇਹ ਤਾਂ ਆਪ ਰਲੇ ਹੋਏ ਨੇ। ਹੁਣ ਅੱਜ ਵਿਰੋਧ ਹੋ ਰਿਹਾ, ਜੇ ਅਸ਼ਵਨੀ ਸ਼ਰਮਾ ਜੀ ਦਾ ਵਿਰੋਧ ਹੋ ਰਿਹਾ, ਉਹਨਾਂ ਨੂੰ ਫਿਰੋਜ਼ਪੁਰ 'ਚ ਘੇਰ ਲਿਆ, ਵਿਜੇ ਸੰਪਲਾ ਜੀ ਨੂੰ ਮੋਗੇ 'ਚ ਘੇਰ ਲਿਆ, ਲੋਕਾਂ ਦਾ ਹੱਕ ਆ ਪ੍ਰੋਟੈਸਟ ਕਰਨਾ, ਲੋਕਾਂ ਦਾ ਹੱਕ ਆ ਆਪਣੀਆਂ ਮੰਗਾਂ 'ਤੇ ਪਹਿਰਾ ਦੇਣਾ, ਲੋਕਾਂ ਦਾ ਹੱਕ ਆ ਲੋਕਾਂ ਦੀ ਗੱਲ ਕਰਨਾ, ਪਰ ਸਰਕਾਰ ਦਾ ਕੰਮ ਹੈ ਉਹਨਾਂ ਨੂੰ ਸਿਕਿਉਰਿਟੀ ਦੇਣਾ। ਅਸੀਂ ਕਿਹਾ ਸੀ ਚੋਣ ਕਮਿਸ਼ਨ ਨੂੰ, ਅਸੀਂ ਕਿਹਾ ਸੀ ਵੀ ਕੈਂਡੀਡੇਟਾਂ ਨੂੰ ਸਿਕਿਉਰਿਟੀ ਦਿਓ, ਅਸੀਂ ਕਿਹਾ ਸੀ ਸੁਰੱਖਿਆ ਫੋਰਸ BSF ਜਾਂ CRP ਲਾਓ, ਲੇਕਿਨ ਕਿਤੇ ਕੋਈ ਸੁਣਦਾ ਕਿੱਥੇ ਆ? ਠੀਕ ਹੈ, ਮੈਂ ਸਰ ਵਾਪਸ ਆਉਂਗਾ, ਤੁਸੀਂ ਸਾਰੀ ਪਾਰਟੀਆਂ ਇੱਕ ਪੇਜ ਤੇ ਖੜੇ ਹੋ ਕਿ ਚੋਣਾਂ ਜਿਹੜੀਆਂ ਇਸ ਟਾਈਮ ਤੇ ਨਹੀਂ ਹੋਣੀਆਂ ਚਾਹੀਦੀਆਂ ਸੀ। ਹਾਂਜੀ, ਇੱਕ ਗੱਲ ਹੋਰ ਜੀ ਬੋਲੋ, ਦੇਖੋ ਇਹਨਾਂ ਨੇ 3 ਦਿਨ ਰੱਖੇ ਨੇ, ਚੌਥੇ ਦਿਨ ਇਲੈਕਸ਼ਨ ਦਾ ਰਿਜ਼ਲਟ ਅਨਾਊਂਸ ਹੋਣਾ, ਉਹ ਵੀ ਇੱਕ ਲੁੱਟਣ ਦੀ ਸਾਜ਼ਿਸ਼ ਆ। ਮੈਂ ਇਸੇ ਸਵਾਲ ਤੇ ਵਾਪਸ ਆ ਰਿਹਾ, ਇੱਕ ਮਸ਼ੀਨ ਹੁੰਦੀ ਆ, 1 ਮਿੰਟ ਲੱਗਦਾ ਰਿਜ਼ਲਟ ਆਉਣ ਨੂੰ। ਮੈਂ ਇਸੇ ਸਵਾਲ ਤੇ ਵਾਪਸ ਆ ਰਿਹਾ ਸਰ, ਬਹੁਤ ਇੰਪੋਰਟੈਂਟ, ਬਹੁਤ 17 ਨੂੰ ਰਿਜ਼ਲਟ ਆਊਗਾ, ਇਹ ਸਾਜ਼ਿਸ਼ ਨਹੀਂ ਤਾਂ ਹੋਰ ਕੀ ਨੇ? ਬਹੁਤ ਇੰਪੋਰਟੈਂਟ ਸਵਾਲ ਖੜਾ ਕੀਤਾ ਤੁਸੀਂ, ਮੈਂ ਇਸੇ ਸਵਾਲ ਤੇ ਵਾਪਸ ਆ ਰਿਹਾ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆ ਕੇ ਕਾਂਗਰਸ ਤੋਂ ਇਹ ਸਵਾਲ ਹੋਣਾ ਲਾਜ਼ਮੀ ਹੈ। ਕਿਸਾਨ ਅੰਦੋਲਨ ਦਾ ਚੋਣਾਂ ਤੇ ਕਿੰਨਾ ਸੇਕ ਅਸੀਂ ਸਵਾਲ ਇਹ ਕੀਤਾ ਸੀਗਾ, ਪਰ ਇਹ ਸੇਕ ਦੇ ਵਿਚਾਲੇ ਇਹ ਕਹਿੰਦੇ ਆ ਕਿ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ,
तो सरकार जी सत्ता धिर है वो इस मामले में की कर रही है, सारिया पार्टियां गल कह रही क्यों कह रही, इन्हों के सुर इको क्यों होए पे है, ये बहुत वड्डा सवाल है। वापस आ रहा तो पुछूंगा जरूर जी कि पंजाब दीआं स्थानक सरकार दीआं चोणां च किसान अंदोलन ने सियासी रणनीति विगाड़ी है। राणा बलजीत सिंह चहल, ये सारिया पार्टियां एक पेज पर खड़िया, जो इन्हां दे प्रधानां ते मैं सवाल खड़ा कर लिया उदों भी एक पेज पर खड़िया, जो अमन कानून की व्यवस्था का सवाल कर लिया उदों भी एक पेज पर खड़िया, जो इन्हां तों ये सवाल किया जाता है कि चोणां इस टाइम पर होनिया चाहीदियां उदों एक पेज पर खड़िया। राणा बलजीत सिंह चहल सर, कितने तां तुसीं सही हो, तीन दिन तुसीं रिजल्ट विच लै रहे हो, कितने तां तुसीं आपदे नूं जस्टिफाई करो। देखो के पिता, पहली तो गल ये है जिहड़ी कॉन्स्टिट्यूशनली इन्होंने दस ही दिता ग्रेवाल साहब ने कि इलेक्शन का प्रोसैस सीगा वह गांह पछाणी हो सकदियां सी जे उहनू जे राजनीति कर रहे किसानी मुद्दे नू लैके। ते दूसरी गल मैं कर रहा इत्थे ग्रेवाल साहब नू बिल्कुल गल सही है, मैं अज कहना मैं फैडरल सिस्टम दे विच लोकतंत्र दे ढांचे ते बड़ियां इंडिपेंडेंटली इलेक्शन होनियां चाहीदियां, ते ग्रेवाल साहब की इस गल नाल भी मैं सहमत हाँ कि कदे दादे दियां ते कदे पोते दियां। पिछले दस साल जिवें इन्होंने कारपोरेशन लुटिया, जिवें इन्होंने पंचायतां लुटिया, जिवें इन्होंने नजायज परचे पिछले दस साल दे विच करवाए, ते उस तों तां किते ना किते कांग्रेसी वर्करां दे विच भी इस चीज़ का आक्रोश सीगा। राणा बलजीत चहल इहदा मैं तां मन के चलीए, राणा बलजीत चहल, राणा बलजीत चहल, एक मिनट मिस्टर ग्रेवाल, एक मिनट प्लीज, राणा बलजीत चहल, राणा बलजीत चहल नहीं बोलिया किते ते भी विच ना बोलो, एक मिनट प्लीज, नहीं कोई नहीं बोलूगा। राणा बलजीत चहल इहदा मतलब मन के चलीए कि जो काली बीजेपी गवर्नमेंट ने किया कांग्रेस वही करूगी, ये मान के चलिए। बिल्कुल नहीं जी, कांग्रेस पार्टी ने नहीं किते किता इदां दी गल, जे जलालाबाद एरिए दी गल करदे आ उत्थे जिहड़ी वायलेंस सी सारा कुछ सीगा इन्हां दे प्रधान बनियों किया गया सी, जदों इन्हां नूं कोई तुहाडे चैनल दे उपर तुसीं क्वेश्चन कर लिया कि जी जदों अजिहा मसला सीगा तुसीं दिल्ली होना चाहीदा सी, तां इह कह रहे आ कि पार्टी दा प्रधान आ जी सानूं चैनलां दी सलाह लैण दी लोड़ नहीं। असीं भी इन्हां नूं इक्को ही सवाल करदे जी, जदों एड्डा वड्डा रौला रौला चल रिहा किसान अंदोलन की चिंता जी है नहीं, किसान अंदोलन वर्त्या जा रहा माली साहब, इउं समझ के चलिए। देखो जी जो इन्हां दी सारिआं दी पॉलिटिक्स सामने आ रही है, चाहे असैम्बली च जो सारा कुछ होया उदू बाद सहमत भी हुए मुकरे, इन्हों खातर 2022 का एजेंडा मुखा, इन्हों खातर उस तरह जिवें पहला सरकारां पहला चोण लड़दियां उहनू फिर लुटदियां फिर वह कहिंदियां देखो जी साडे नाल लोक आ, फिर असैम्बली दे उही पैटर्न आ। हुण मैनूं भी पता भी पंचायत दीआं चोणां चोण निशान ते नहीं हुंदियां, पर पंचायतां दीआं चोणां इदों भी वध लुटियां जांदियां, सरपंच दा कागज किहड़ा भरिया जाऊ उत्थे इदों भी वड्डी गड़बड़ हुंदी आ। ਇਹ ਧੜੇਬੰਦੀ ਨੂੰ ਪਾਲਣ ਵਾਲੀਆਂ ਪਾਰਟੀਆਂ ਨੇ, ਕੀ ਇਹ ਜ਼ਰੂਰੀ ਹੈ ਜੀ ਕਾਰਪੋਰੇਸ਼ਨ ਦੀ ਚੋਣ ਆ ਜਿਹੜੀ ਚੋਣ ਨਿਸ਼ਾਨ ਤੇ ਲੜੀ ਜਾਵੇ ਜਾਂ ਨਗਰਪਾਲਿਕਾ ਦੀ ਚੋਣ ਚੋਣ ਨਿਸ਼ਾਨ ਤੇ ਲੜੀ ਜਾਵੇ? ਕੀ ਸ਼ੁਰੂ ਤੋਂ ਇਹੀ ਹੁੰਦਾ ਸੀ? ਤੁਸੀਂ ਪਾਰਟੀਆਂ ਨੇ ਜਾਣ ਬੁੱਝ ਕੇ ਸਥਾਨਕ ਸਰਕਾਰ ਦੀ ਚੋਣ ਆ ਜਿੱਥੇ ਭਾਈਚਾਰੇ ਨੇ ਇਕੱਠਾ ਹੋਣਾ, ਜਿੱਥੇ ਲੋਕਾਂ ਨੇ ਲੋਕਲ ਲੋਕ ਦੇਖਣੇ ਨੇ ਵੀ ਇਮਾਨਦਾਰ ਕਿਹੜੇ ਨੇ ਸਾਡੇ ਵਿਕਾਸ ਲਈ, ਉਹਨਾਂ ਕੋਲੇ ਕੀ ਤਾਕਤਾਂ ਨੇ ਜੀ, ਉਹਨਾਂ ਨੇ ਕਾਨੂੰਨ ਬਣਾਉਣੇ ਨੇ, ਉਹਨਾਂ ਨੇ ਰਾਜਨੀਤੀ ਤੈਅ ਕਰਨੀ ਆ, ਉਹਨਾਂ ਜੋ ਸਰਕਾਰ ਦੀਆਂ ਪਾਲਿਸੀਆਂ ਨੇ ਉਹਨਾਂ ਨੇ ਆਪਦੇ ਵਾਰਡਾਂ 'ਚ ਕਾਰਪੋਰੇਸ਼ਨਾਂ ਦੇ ਵਿੱਚ ਨਗਰਪਾਲਿਕਾ 'ਚ ਲਾਗੂ ਕਰਨੀਆਂ ਨੇ, ਪਰ ਇਹ ਜਾਣ ਬੁੱਝ ਕੇ ਉੱਥੇ ਧੜੇਬੰਦੀ ਪੈਦਾ ਕਰਦੇ ਨੇ। ਇਹ ਕੋਈ ਕਾਨੂੰਨ ਨਹੀਂ ਹੈ ਵੀ ਇਹ ਸਰਕਾਰਾਂ ਨੇ ਬਣਾਏ ਨੇ, ਸਾਰੇ ਸੂਬਿਆਂ ਦੇ ਵਿੱਚ ਵੀ ਇਹ ਕਾਨੂੰਨ ਨਹੀਂ ਹੈ ਵੀ ਇਹ ਤੇ ਲੜੀ ਜਾ ਸਕਦੀ ਹੈ ਤੇ ਨਾ ਲੜੀ ਜਾ ਸਕਦੀ ਆ। ਇਹ ਸਿਆਸੀ ਲਾਹਾ ਕਿਵੇਂ ਲਿਆ ਜਾ ਸਕਦਾ, ਧੜੇਬੰਦੀ ਕਿਵੇਂ ਪੈਦਾ ਕੀਤੀ ਜਾ ਸਕਦੀ ਆ? ਜੇ ਕਾਰਪੋਰੇਸ਼ਨ ਦੀ ਤੁਸੀਂ ਲੜਦੇ ਹੋ ਪਿੰਡ ਦੀ ਕਿਉਂ ਨਹੀਂ ਲੜਦੇ ਜੀ? ਤੁਹਾਨੂੰ ਜਿੱਥੇ ਜੋ ਸੀ ਤਾਂ ਆਉਂਦਾ ਉਹੀ ਕਰ ਲੈਂਦੇ ਹੋ। ਠੀਕ ਹੈ ਮਾਲੀ ਸਾਹਿਬ, ਸਰਪੰਚ ਦੀ ਸਿੱਧੀ ਚੋਣ ਹੋਊ ਕਦੇ ਟੇਢੀ ਚੋਣ ਹੋਊ ਕਦੇ ਉਹ ਚੁਣਨਗੇ, ਕਿਉਂ ਬਦਲੇ ਜਾ ਰਹੇ ਨੇ ਸਾਰਾ ਕੁਝ? ਠੀਕ, ਕੀ ਕਿਸੇ ਤੁਹਾਡੀ ਤਬਦੀਲੀ ਨੇ ਪਿੰਡਾਂ ਦਾ ਇੱਕਾ ਸ਼ਹਿਰਾਂ ਦਾ ਇੱਕਾ ਲੋਕਾਂ ਦੀ ਸ਼ਕਤੀ ਨੂੰ ਮਜ਼ਬੂਤ ਕੀਤਾ? ਤੁਹਾਡੀ ਕੁੱਕੜ ਕੋਈ ਮਜ਼ਬੂਤ ਹੋਈ ਆ? ਠੀਕ ਹੈ ਹੁਣ ਤੁਸੀਂ, ਠੀਕ ਹੈ ਠੀਕ ਠੀਕ ਹੈ, ਮੈਂ ਵਾਪਸ ਆਉਂਗਾ। ਸੰਤੋਖ ਸਿੰਘ ਸਲਾਣਾ, ਮਾਲੀ ਸਾਹਿਬ ਵਾਰ ਵਾਰ ਇਹ ਆਰਗੂਮੈਂਟ ਦੇ ਰਹੇ ਆ ਇਹ ਚੋਣਾਂ ਜਿਹੜੀਆਂ ਸਿੰਬਲ ਤੇ ਨਹੀਂ ਲੜੀਆਂ ਜਾਣੀਆਂ ਚਾਹੀਦੀਆਂ, ਆਮ ਆਦਮੀ ਪਾਰਟੀ ਦਾ ਕੀ ਸਟੈਂਡ ਹੈ ਸਲਾਣਾ ਸਾਹਿਬ? ਦੇਖੋ ਜਦੋਂ ਪਿੱਛੋਂ ਤੋਂ ਪ੍ਰੋਸੈਸ ਚੱਲਿਆ ਆ ਰਿਹਾ, ਸਿੰਬਲ ਤੇ ਲੜ ਰਹੀਆਂ ਨੇ, ਅਕਾਲੀ ਦਲ ਵੀ ਲੜ ਰਹੇ ਆ, ਕਾਂਗਰਸ ਵੀ ਲੜ ਰਹੀ ਆ, ਤਾਂ ਸਾਰਿਆਂ ਨੂੰ ਲੜਨੀਆਂ ਪੈ ਰਹੀਆਂ ਨੇ। ਦਲ ਪਰ ਢੋਲ ਤਾਂ ਵਜਾਉਣਾ ਸਰ, ਇੱਕ ਮਿੰਟ, ਨਹੀਂ ਸਲਾਣਾ ਸਾਹਿਬ, ਤੁਹਾਡੀ ਪਾਰਟੀ ਸਰ ਜਦੋਂ ਖੜੀ ਹੋਈ ਸੀਗੀ ਉਦੋਂ ਇਹ ਕਹਿੰਦੀ ਸੀ ਅਸੀਂ ਸਿਆਸਤ ਬਦਲਣ ਆਏ ਆ, ਤੁਸੀਂ ਗੱਲ ਪਰ ਢੋਲ ਕਿਉਂ ਵਜਾਈ ਜਾਂਦੇ ਹੋ ਸਰ? ਜਦੋਂ ਜੇ ਚੋਣਾਂ ਨੇ ਜਿਹੜੀਆਂ ਜਾਂ ਦੂਸਰੀਆਂ ਪਾਰਟੀਆਂ ਸਿੰਬਲ ਤੇ ਲੜਦੀਆਂ ਨੇ, ਸਾਡਾ ਵਲੰਟੀਅਰ ਨਹੀਂ ਡਿਮੋਰਲਾਈਜ਼ ਹੁੰਦਾ? ਜਦ ਅਸੀਂ ਚੋਣਾਂ ਲੜ ਰਹੇ ਹਾਂ
सर जो बाकी पार्टियां सलाना साहब सलाना साहब तुसी बड़े तजर्बे करो सलाना साहब बड़े सीनियर बंदे हो तुसी सलाना साहब लड़ना चाहुंदा उहनूं लड़न देनी चाहीदी आ सलाना साहब फैसला लोक करनगे सलाना साहब सरकार ना करे फैसला लोक करनगे सलाना साहब जो बाकी पार्टियां चोणां लड़दी सी सर तुसी उह तां बाहर हो जांदे सीगे असीं नहीं चोण लड़नी की आ को लड़दे पे हो तुसी असीं लड़ रहे आ हां ਜਾਂ ਸਾਰੀਆਂ ਪਾਰਟੀਆਂ ਸਾਰੇ ਲੋਕ ਲੜ ਰਹੇ ਨੇ ਇੰਡੀਪੈਂਡੈਂਟ ਵੀ ਲੜ ਰਹੇ ਨੇ ਜਿਹੜੇ ਚਾਹੁੰਦੇ ਨੇ ਉਹ ਇੰਡੀਪੈਂਡੈਂਟ ਵੀ ਲੜ ਰਹੇ ਨੇ ਠੀਕ ਠੀਕ ਹੈ ਗਰੇਵਾਲ ਸਾਹਿਬ ਇੱਕ ਪ੍ਰੋਸੈਸ ਆ ਇਹ ਸਾਡਾ ਹੱਕ ਆ ਠੀਕ ਠੀਕ ਹੈ ਇਹ ਪਾਰਟੀ ਦਾ ਹੱਕ ਆ ਇਲੈਕਸ਼ਨ ਲੜਨਾ ਪਰ ਗੱਲ ਇਹ ਆ ਵੀ ਮੈਂ ਰਾਣਾ ਜੀ ਨੇ ਇੱਕ ਗੱਲ ਕਹੀ ਸੀ ਵੀ ਅਕਾਲੀ ਦਲ ਵੀ ਲੁੱਟਦਾ ਰਿਹਾ ਜੇ ਅਕਾਲੀ ਦਲ ਲੁੱਟਦਾ ਰਿਹਾ ਪਹਿਲਾਂ ਚੋਣਾਂ ਨੂੰ ਤਾਂ ਕਾਂਗਰਸ ਨੇ ਵੀ ਉਦਾਂ ਹੀ ਲੁੱਟਣੀਆਂ ਨੇ ਕਾਂਗਰਸ ਵਾਲੇ ਤਾਂ ਫੇਰ ਕਰਾਉਣ ਨਾ ਕਾਂਗਰਸ ਵਾਲੇ ਤਾਂ ਜਿਹੜੇ ਲੜਨਾ ਚਾਹੁੰਦੇ ਨੇ ਉਹ ਲੜਨ ਦੇਣ ਫੈਸਲਾ ਲੋਕ ਆਪੇ ਕਰ ਲੈਣਗੇ ਠੀਕ ਠੀਕ ਗਰੇਵਾਲ ਸਾਹਿਬ ਗਰੇਵਾਲ ਤੁਸੀਂ ਆਮ ਆਦਮੀ ਪਾਰਟੀ ਨੂੰ ਹਮੇਸ਼ਾ ਕਾਂਗਰਸ ਦੀ ਬੀ ਟੀਮ ਕਰਾਰ ਦਿੰਦੇ ਰਹੇ ਹੋ ਅੱਜ ਆਮ ਆਦਮੀ ਪਾਰਟੀ ਖੁੱਲ੍ਹ ਕੇ ਕਾਂਗਰਸ ਦੇ ਖਿਲਾਫ਼ ਬੋਲਦੀ ਪਈ ਇਹਨਾਂ ਚੋਣਾਂ ਦੇ ਵਿੱਚ ਗਰੇਵਾਲ ਸਾਹਿਬ ਤੁਹਾਨੂੰ ਹੁਣ ਵੀ ਲੱਗਦਾ ਕਿ ਬੀ ਟੀਮ ਹੈ ਇਹ ਮੇਰੀ ਇੱਕ ਗੱਲ ਸੁਣੋ ਕੇਪੀ ਜੀ ਮੈਂ ਇੱਥੇ ਕਿਸੇ ਨੂੰ ਸਰਟੀਫਿਕੇਟ ਦੇਣ ਨਹੀਂ ਆਇਆ ਮੈਂ ਤੁਸੀਂ ਅੱਜ ਜਿਹੜਾ ਡਿਬੇਟ ਕਰਨਾ ਹੈ ਦੈਟ ਇਜ਼ ਨਾਟ ਦੀ ਇਸ਼ੂ ਆਫ ਦੀ ਡਿਬੇਟ ਇਸ਼ੂ ਹੈ ਡਿਬੇਟ ਦੀ ਕਿ ਕਿਰਸਾਨੀ ਦਾ ਪਰਛਾਵਾਂ ਪਿਆ ਕਿ ਨਹੀਂ ਪਿਆ ਇਸ ਇਸ਼ੂ ਤੇ ਤੁਸੀਂ ਆ ਇਧਰ ਨੂੰ ਡੋਨਟ ਟ੍ਰਾਈ ਟੂ ਡਿਵਰਟ ਮਾਈ ਆਰਗੂਮੈਂਟ ਟੁਵਰਡਸ ਦੈਟ ਦੂਸਰੀ ਗੱਲ ਜਿਹੜੀ ਤੁਸੀਂ ਪੁੱਛ ਰਹੇ ਸੀਗੇ ਸਲਾਣਾ ਸਾਹਿਬ ਨੂੰ ਕਿ ਤੁਸੀਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਕਿਉਂ ਲੜਨ ਲੱਪੇ 1996 ਵਿੱਚ ਪੰਜਾਬ ਮਿਊਨਿਸਪਲ ਕਾਰਪੋਰੇਸ਼ਨ ਐਕਟ ਬਣਿਆ ਪੰਜਾਬ ਮਿਊਨਿਸਪਲ ਕਾਰਪੋਰੇਸ਼ਨ ਐਕਟ ਹੋਣ ਤੋਂ ਬਾਅਦ ਜਿੰਨੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ ਨੇ ਕਿਤੇ ਵੀ ਹੋਈਆਂ ਨੇ ਉਹ ਸਾਰੀਆਂ ਪਾਰਟੀਆਂ ਸਿੰਬਲ ਤੇ ਲੜੀਆਂ ਕਿਉਂਕਿ ਜਿਵੇਂ ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਹੀ ਆ ਤਕਰੀਬਨ 1200 crore ਦਾ ਇਸ ਕਾਰਪੋਰੇਸ਼ਨ ਦਾ ਬਜਟ ਹੈ ਇਹਦੀ ਆਪਣੇ ਇੰਡੀਪੈਂਡੈਂਟ ਇਨਕਮ ਦੇ ਸੋਰਸਿਸ ਨੇ ਪਹਿਲਾਂ ਆਕਟਰਾਈ ਹੁੰਦੀ ਸੀਗੀ ਹੁਣ ਉਹਦੀ ਥਾਂ GST ਆ ਰਿਹਾ ਇਹਦੇ ਜੇ ਹਾਊਸ ਪ੍ਰੋਪਰਟੀ ਟੈਕਸ ਆ ਵਾਟਰ ਚਾਰਜਸ ਨੇ ਸੀਵਰੇਜ ਚਾਰਜਸ ਨੇ ਵੱਖ ਵੱਖ ਤਰ੍ਹਾਂ ਦੇ CLU ਵਗੈਰਾ ਦੇਣੇ ਆ ਇਹਨਾਂ ਬਜਟ ਨੂੰ ਮੈਨੇਜ ਕਰਨ ਲਈ ਜੇ ਪਾਰਟੀ ਸਿਸਟਮ ਨਹੀਂ ਹੋਊਗਾ ਕਾਰਪੋਰੇਸ਼ਨਾਂ ਨਹੀਂ ਚੱਲਣਗੀਆਂ ਇਹ ਬਿਨਾਂ ਸਿੰਬਲ ਨਹੀਂ ਲੜੀਆਂ ਜਾ ਸਕਦੀਆਂ ਜੇ 95 ਮੈਂਬਰ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦੇ ਆ ਜਾਣ ਇੰਡੀਪੈਂਡੈਂਟ ਸਾਰੇ ਮੇਅਰ ਕੌਣ ਇਲੈਕਟ ਕਰੂਗਾ 95 ਤੋਂ 95 ਮੇਅਰ ਤਾਂ ਨਹੀਂ ਬਣਨੇ ਜਦ ਪਾਰਟੀ ਸਿਸਟਮ ਹੁੰਦਾ ਪਾਰਟੀ ਵਿੱਚ ਪਾਰਟੀ ਆਪਣਾ ਲੀਡਰ ਚੁਣਦੀ ਆ ਜਿਹੜੀ ਪਾਰਟੀ ਕੋਲ ਬਹੁਮਤ ਹੁੰਦੀ ਆ ਉਹਦਾ ਮੇਅਰ ਬਣਦਾ ਮੇਅਰ ਦੇ ਕੋਲ ਬਹੁਤ ਫਾਈਨੈਂਸ਼ੀਅਲ ਪਾਵਰਸ ਹੁੰਦੀਆਂ ਨੇ ਗਰੇਵਾਲ ਸਾਹਿਬ ਇੱਕ ਸੈਕਿੰਡ ਮੈਂ ਇੱਕ ਸੈਕਿੰਡ ਕੰਪਲੀਟ ਕਰ ਲਾਂ ਜਿਹੜੀਆਂ ਪੰਚਾਇਤਾਂ ਹੁੰਦੀਆਂ ਨੇ ਉਹਨਾਂ ਬੜੀਆਂ ਘੱਟ ਪੰਚਾਇਤਾਂ ਕੋਲ ਆਪਣੀਆਂ ਜ਼ਮੀਨਾਂ ਦੀਆਂ ਸੋਰਸਿਸ ਨੇ ਬਾਕੀ ਉਹ ਸਾਰੀਆਂ ਮਨਰੇਗਾ ਦੀ ਗ੍ਰਾਂਟ ਹੋਈ ਜਾਂ ਦੂਸਰੀਆਂ ਅਸਿਸਟੈਂਸ ਸੈਂਟਰ ਦੇ ਫੰਡ ਹੋਏ ਜਾਂ ਸਟੇਟ ਦੇ ਫੰਡ ਹੋਏ ਉਹਨਾਂ ਨੂੰ ਯੂਟੀਲਾਈਜ਼ ਕਰਨ ਲਈ ਗਵਰਨਮੈਂਟ ਵੱਲੋਂ ਡਿਸਪਰਸ ਗਰੇਵਾਲ ਸਾਹਿਬ ਇਹ ਆਪਣੀ ਇਨਕਮ ਹੈ ਐਂਡ 1000 ਤੋਂ ਵੱਧ 2000 ਤੋਂ ਵੱਧ ਠੀਕ ਹੈ ਗਰੇਵਾਲ ਸਾਹਿਬ ਡੇ ਟੂ ਡੇ ਬੇਸਿਸ ਤੇ ਮੈਨੇਜ ਕਰਨਾ ਹੁੰਦਾ ਗਰੇਵਾਲ ਸਾਹਿਬ ਤੁਸੀਂ ਸਾਨੂੰ ਕਹਿ ਰਹੇ ਹੋ ਕਿ ਮੁੱਦਾ ਡਾਈਵਰਟ ਨਾ ਕਰੋ ਮੈਂ ਤੁਹਾਡੇ ਮੁੱਦੇ ਤੇ ਆਇਆ ਨਾ ਸਰ ਮਾਲੀ ਸਾਹਿਬ ਜਿਹੜਾ ਸਵਾਲ ਵਾਰ-ਵਾਰ ਖੜਾ ਕਰਦੇ ਪਏ ਆ ਸਰ ਸੰਵਿਧਾਨਕ ਤੌਰ ਤੇ ਤੁਹਾਡੀ ਮਜਬੂਰੀ ਹੈ ਸਿੰਬਲ ਤੇ ਲੜਨਾ ਸੰਵਿਧਾਨ ਤੌਰ ਤੇ ਜਿਹੜਾ ਪ੍ਰੋਸੈਸ ਆਫ ਇਲੈਕਸ਼ਨ ਆ ਇਲੈਕਸ਼ਨ ਚ ਸਿੰਬਲ ਤੋਂ ਬਿਨਾ ਇਲੈਕਸ਼ਨ ਹੁੰਦੀ ਆ ਕੀ ਥਾਟ ਹੈ ਕੈਂਡੀਡੇਟ ਦੀ ਸਰ ਸੰਵਿਧਾਨਕ ਤੌਰ ਤੇ ਮਜਬੂਰੀ ਹੈ ਸਰ ਜੀ ਮੇਰੀ ਗੱਲ ਸੁਣੋ ਮੈਂ ਜਸਟ ਫॉर ਆਰਗੂਮੈਂਟ ਸੇਕ ਮੈਂ ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਦੀ ਇੰਡੀਪੈਂਡੈਂਟ ਇਲੈਕਸ਼ਨ ਲੜ ਰਿਹਾ ਮੈਂ 95 ਚੋਂ ਇੱਕ ਕਾਉਂਸਲਰ ਬਣ ਜਾਣਾ ਮੈਂ ਕੀ ਕਮਿਟ ਕਰ ਲੂੰਗਾ ਕਿ ਮੈਂ ਕੀ ਕਰੂੰਗਾ ਇੱਕ ਕਾਉਂਸਲਰ ਕੋਈ ਪਾਰਟੀ ਦਾ ਪ੍ਰੋਗਰਾਮ ਹੁੰਦਾ ਪਾਰਟੀ ਦਾ ਏਜੰਡਾ ਹੁੰਦਾ ਪਾਰਟੀ ਦੱਸਦੀ ਹੈ ਕਿ ਜੇ ਸਾਡੀ ਪਾਰਟੀ ਕੋਲ ਮੈਨੇਜਮੈਂਟ ਆਈ ਅਸੀਂ ਆ ਕਰਾਂਗੇ ਠੀਕ ਹੈ ਸਿੰਬਲ ਇਜ਼ ਨਾਟ ਅ ਸਿਨ ਠੀਕ ਹੈ ਤੁਸੀਂ ਇੱਕ ਸਿੰਬਲ ਤੇ ਲੜ ਕੇ ਚਲੋ ਗਰੇਵਾਲ ਸਾਹਿਬ ਮੈਂ ਬ੍ਰੇਕ ਲੈਣੀ ਹੈ ਗਰੇਵਾਲ ਸਾਹਿਬ ਮੈਂ ਬ੍ਰੇਕ ਲੈਣੀ ਹੈ ਇੱਕ ਲਾਈਨ ਦੇ ਵਿੱਚ ਜਵਾਬ ਦੇ ਸਕਦੇ ਹੋ ਸੰਵਿਧਾਨਕ ਤੌਰ ਤੇ ਸਿੰਬਲ ਤੇ ਲੜਨਾ ਮਜਬੂਰੀ ਹੈ ਸਰ ਜਾਂ ਨਹੀਂ ਇਟ ਇਜ਼ ਅਸੈਂਸ਼ੀਅਲ ਦੈਟ ਹੂ ਮੈਨੇਜਸ ਦੀ ਲੋਕਲ ਬਾਡੀ ਚਲੋ ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆਊਂਗਾ ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ ਕਿਸਾਨ ਅੰਦੋਲਨ ਦਾ ਚੋਣਾਂ ਤੇ ਕਿੰਨਾ ਸੇਕ ਹੈ ਇਸ ਸੇਕ ਦੇ ਵਿਚਾਲੇ ਸਿੰਬਲ ਵਾਲਾ ਸਵਾਲ ਵੀ ਖੜਾ ਹੋ ਗਿਆ ਜੋ ਸਿੰਬਲ ਵਾਲਾ ਸਵਾਲ ਖੜਾ ਹੁੰਦਾ ਤਾਂ ਕਈ ਥਾਵਾਂ ਤੇ ਪਾਰਟੀ ਸਿੰਬਲ ਤੇ ਚੋਣ ਲੜਨ ਤੋਂ ਉਮੀਦਵਾਰ ਭੱਜਦੇ ਪਏ ਆ ਕਈਆਂ ਕੋਲੇ ਕੈਂਡੀਡੇਟ ਨਹੀਂ ਮਿਲਦੇ ਪਏ ਬਹੁਤ ਸਾਰੇ ਸਵਾਲ ਹੈ ਇਸ ਕਰਕੇ ਸਵਾਲ ਖੜਾ ਹੋਇਆ ਜਦੋਂ ਇਹ ਸਵਾਲ ਖੜਾ ਹੁੰਦਾ ਤੇ ਫਿਰ ਕਿਸਾਨ ਅੰਦੋਲਨ ਦਾ ਸੇਕ ਹੈ ਇਹਨਾਂ ਚੋਣਾਂ ਤੇ ਦਿਖਦਾ ਪਿਆ ਵਾਪਸ ਆ ਰਹੇ ਅਸੀਂ ਵੱਡਾ ਸਵਾਲ ਇੱਕੋ ਪੁੱਛਦੇ ਹਾਂ ਕਿ ਪੰਜਾਬ ਦੀਆਂ ਸਥਾਨਕ ਸਰਕਾਰਾਂ ਦੀਆਂ ਚੋਣਾਂ 'ਚ ਕਿਸਾਨ ਅੰਦੋਲਨ ਨੇ ਸਿਆਸੀ ਰਣਨੀਤੀ ਵਿਗਾੜੀ ਹੈ ਮਾਲੀ ਸਾਹਿਬ ਤੁਸੀਂ ਕਿਹੋ ਜਿਹਾ ਆਰਗੂਮੈਂਟ ਸਰ ਖੜਾ ਕਰਤਾ ਮੁੱਦੇ ਡਾਈਵਰਟ ਹੋ ਜਾਂਦੇ ਆ ਜਿਹੜੇ ਮੁੱਦੇ ਡਿਬੇਟ ਕਰਨੇ ਸਰ ਉਸ ਮੁੱਦੇ ਤੋਂ ਅਸੀਂ ਭਟਕੇ ਜਾ ਰਹੇ ਹਾਂ ਮਾਲੀ ਸਾਹਿਬ ਦੇਖੋ ਕਿਸਾਨ ਅੰਦੋਲਨ ਦਾ ਇਹ ਤੇ ਬਹੁਤ ਵੱਡਾ ਅਸਰ ਆ ਮੈਂ ਤਾਂ ਇਹੀ ਗੱਲ ਕੀਤੀ ਆ ਵੀ ਐਤਕੀ ਕਿਸਾਨ ਅੰਦੋਲਨ ਦਾ ਸੇਕ ਇਹਨਾਂ ਨੂੰ ਲੱਗ ਰਿਹਾ ਸਾਰੀਆਂ ਪਾਰਟੀਆਂ ਨੂੰ ਇਸ ਕਰਕੇ ਉਹ ਲੱਗ ਕਿਉਂ ਰਿਹਾ ਉਹਦਾ ਕਾਰਨ ਇਹ ਆ ਪਹਿਲੀ ਗੱਲ ਸਭ ਤੋਂ ਵੱਡੀ ਨੀਤੀ ਹੁੰਦੀ ਹੈ ਇੱਕ ਟੂ ਕ੍ਰੀਏਟ ਮੋਰ ਐਂਡ ਮੋਰ ਕਨਫਿਊਜ਼ਨ ਕੋਈ ਜ਼ਰੂਰੀ ਨਹੀਂ ਜੋ ਮਾਡਲ ਕੋਡ ਮਾਡਲ ਕਾਨੂੰਨ ਆ ਪੰਚਾਇਤਾਂ ਬਾਰੇ ਗ੍ਰਾਮ ਸਥਾਨਕ ਸਰਕਾਰਾਂ ਦੀਆਂ ਚੋਣਾਂ ਪਾਰਟੀ ਸਿੰਬਲ ਤੇ ਲੜਨੀਆਂ ਕੋਈ ਜ਼ਰੂਰੀ ਨਹੀਂ ਨੰਬਰ 1
ਇਹ ਨਹੀਂ ਵੀ ਉਹ ਬੰਦੇ ਦੇ ਉੱਤੇ ਝੰਡੀ ਲੱਗ ਗਈ ਪੰਜੇ ਦੀ ਜਾਂ ਤੱਕੜੀ ਦੀ, ਫਿਰ ਤਾਂ ਉਹਦਾ ਵਿਜ਼ਨ ਹੋ ਗਿਆ ਵੱਡਾ। ਵੈਸੇ ਉਹ ਪਿੰਡ ਤੇ ਨਗਰ ਪਾਲਿਕਾ ਨੂੰ ਵਿਕਾਸ ਨਹੀਂ ਕਰ ਸਕਦਾ, ਵੈਸੇ ਉਹਦੀ ਅਕਲ ਹੈ ਨਹੀਂ। ਤੀਜੀ ਗੱਲ ਪੈਸਿਆਂ ਦੀ ਗੱਲ ਆ, 5-5 ਕਰੋੜ ਜਿਹੜੇ ਪਿੰਡਾਂ ਨੂੰ ਅਲਾਟ ਹੁੰਦਾ ਜੀ, ਉਹ ਕਾਹਦੇ ਆਸਰੇ ਹੁੰਦਾ? ਤੇ ਅਲਾਟ ਕਰਨ ਵੇਲੇ ਸੂਬੇ ਦਾ ਮੁੱਖ ਮੰਤਰੀ ਕਹਿੰਦਾ ਵੀਡੀਓ ਆ, ਸਰਦਾਰ ਸਾਹਿਬ ਮਾੜੇ ਮੋਟੇ ਪਿੰਡ ਖਾਤਰ ਵੀ ਲਾ ਦਿਓ, ਨਵੀਂ ਸਰਕਾਰ ਆਉਂਦੀ ਆ ਜਾਂਚ ਕਰਾਵਾਂਗੇ ਜਿਹੜੇ ਪਿੰਡਾਂ ਨੂੰ 5 ਕਰੋੜ 1 ਕਰੋੜ ਤੋਂ ਵੱਧ ਜਾਰੀ ਹੋਇਆ, ਇੱਕ ਪਿੰਡ ਦੀ ਜਾਂਚ ਨਹੀਂ ਹੋਈ। ਇਹ ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ, ਕਿਉਂਕਿ 1000 ਕਰੋੜ ਦਾ ਫਿਰ ਉਹ ਪਾਰਟੀ ਲੈਵਲ ਤੇ ਮੈਨੇਜ ਹੁੰਦਾ, ਇਹ ਕਰਪਸ਼ਨ ਨੂੰ ਪਾਰਟੀ ਮੈਨੇਜ ਕਰਨ ਖਾਤਰ ਸਿੰਬਲ ਧੱਕਿਆ ਜਾ ਰਿਹਾ ਇਹਦੇ ਵਿੱਚ, ਕੋਈ ਜ਼ਰੂਰੀ ਨਹੀਂ ਸਿੰਬਲ ਦੇ ਲੜਨ ਤੇ। ਠੀਕ ਆ, ਗਰੇਵਾਲ ਸਾਹਿਬ ਵਕੀਲ ਨੇ ਇਹਨਾਂ ਨੇ ਕਾਨੂੰਨ ਬਣਾਇਆ ਹੋਇਆ, ਕੋਈ ਜ਼ਰੂਰੀ ਨਹੀਂ ਸੀ ਬਣਾਉਣਾ। ਇਸ ਕਰਕੇ ਜੇ ਜੇ ਲੋਕ ਨੇ ਜਿਹੜੇ ਪਿੰਡ ਦੇ ਲੋਕਾਂ ਦਾ ਗਰੁੱਪ, ਇੱਕ ਸ਼ਹਿਰ ਦੇ ਲੋਕਾਂ ਦਾ ਗਰੁੱਪ ਜਿਹੜਾ ਉਹ ਆਪਦੇ ਵਿੱਚੋਂ ਇਕੱਠਿਆਂ ਨੂੰ ਚੁਣੂ, ਇੱਕ ਗਰੁੱਪ ਬਣੂ, ਉਹ ਆਪਦਾ ਲੀਡਰ ਕਿਉਂ ਨਹੀਂ ਚੁਣ ਸਕਦੇ ਜੀ? ਇਹ ਕਿਉਂ ਆ ਵੀ ਚੁਣੋ ਹੋਏ ਕੌਂਸਲਰ ਆ ਜਿਹੜੇ ਮੁੱਖ ਮੰਤਰੀ ਦੇ ਪੈਰੀ ਪੈਣਗੇ, ਉੱਥੇ ਜਾਣਗੇ ਧੜੇ ਬਣਨਗੇ, ਮੇਰਾ ਬਣਾਓ ਜੀ, ਮੈਨੂੰ ਮੇਅਰ ਬਣਾਓ ਜੀ। ਇਹ ਪਾਰਟੀਆਂ ਨੇ ਸਾਰੀ ਤਾਕਤ ਆਪਣੇ ਹੱਥ 'ਚ ਲੈਣ ਖਾਤਰ ਕੀਤਾ ਹੋਇਆ। ਠੀਕ, ਇਹਨੂੰ ਰਲ ਗੱਡ ਕਿਵੇਂ ਕਰ ਸਕਦੇ ਹੋ ਤੁਸੀਂ ਵਿਧਾਨ ਸਭਾ ਨਾਲ? ਠੀਕ, ਜੇ ਤੁਸੀਂ ਰਿਜ਼ਰਵੇਸ਼ਨ ਇੱਥੇ ਦਿੱਤੀ ਹੈ ਜਿਹੜੀ ਸਾਰੀ ਦਿਓ ਵਿਧਾਨ ਸਭਾ ਤੇ ਔਰਤਾਂ ਨੂੰ, ਹੋਰਾਂ ਨੂੰ ਲੋਕ ਸਭਾ ਨਾਲ, ਇਹ ਰਲ ਗੱਡ ਉਹ ਗੱਲ ਹੋ ਰਹਾ, ਗੱਲ ਬਿਲਕੁਲ ਹੋਰ ਆ। ਉੱਥੇ ਕਾਨੂੰਨ ਬਣਾਉਣ ਦੀ ਸ਼ਕਤੀ ਹੈ, ਇੱਥੇ ਕਾਨੂੰਨ ਬਣਾਉਣ ਦੀ ਸ਼ਕਤੀ ਨਹੀਂ ਹੈ। ਠੀਕ ਹੈ ਸਰ, ਵਾਪਸ ਇੱਥੇ KPG ਲੋਕਲ ਬਾਡੀਜ਼ ਵਿੱਚ ਰਿਜ਼ਰਵੇਸ਼ਨ ਹੈ ਲੇਡੀਜ਼ ਦੀ ਵੀ, SCs ਦੀ ਵੀ, ਤੇ ਕਾਰਪੋਰੇਸ਼ਨ ਐਕਟ ਵਿੱਚ ਸਪੈਸਿਫਿਕ ਪ੍ਰੋਵੀਜ਼ਨ ਹੈ ਜੇ ਕੋਈ BC ਇਲੈਕਟ ਨਾ ਹੋਵੇ ਤਾਂ BC ਨੋਮੀਨੇਟ ਹੁੰਦਾ ਕੌਂਸਲਰ। ਇਹ ਰਿਜ਼ਰਵੇਸ਼ਨ ਮੈਂ ਵੀ ਇਹੀ ਕਿਹਾ ਗਰੇਵਾਲ ਸਾਹਿਬ, ਇੱਥੇ ਤਾਂ ਤੁਸੀਂ ਸਾਰਾ ਕੁਝ ਬਾੜਤਾ, ਵਿਧਾਨ ਸਭਾ 'ਚ ਕਿਉਂ ਨਹੀਂ, ਲੋਕ ਸਭਾ 'ਚ ਕਿਉਂ ਨਹੀਂ? ਉੱਥੇ ਰਿਜ਼ਰਵੇਸ਼ਨ ਹੈਗੀ ਆ ਜੀ, ਆਪਣੇ ਬੱਤੀ ਮੈਂ ਰੱਦ ਨਹੀਂ ਕਰਦਾ। ਮੈਂ ਕਹਿੰਦਾ ਇੱਥੇ ਤਾਂ ਤੁਸੀਂ ਡਿਵੀਜ਼ਨਾਂ ਪਾਉਣ ਖਾਤਰ, ਸਾਰੀ ਤਾਕਤ ਪਾਰਟੀਆਂ ਦੇ ਹੱਥ ਰੱਖਣ ਖਾਤਰ ਸਾਰੇ ਫਾਰਮੂਲੇ ਲਾਗੂ ਕਰਦੇ ਇੱਥੇ ਤੁਸੀਂ। ਠੀਕ ਠੀਕ, ਜਿਹੜੇ ਕੋਈ ਜ਼ਰੂਰੀ ਨਹੀਂ ਵਿਧਾਨਕ ਤੌਰ ਤੇ ਲਾਗੂ ਕਰਨੇ। ਠੀਕ, ਸੰਤੋਖ ਸਿੰਘ ਸਲਾਣਾ ਸਰ, ਭਾਰਤੀ ਜਨਤਾ ਪਾਰਟੀ ਸਾਡੇ ਕੋਲ ਰਿਪੋਰਟ ਹੈਗੀ ਆ, ਉਹਨਾਂ ਨੂੰ ਬਹੁਤੇ ਸੀਟਾਂ ਤੇ ਉਮੀਦਵਾਰ ਵੀ ਨਹੀਂ ਮਿਲੇਗੇ, ਤੁਹਾਡੀ ਪਾਰਟੀ ਨੂੰ ਸਰ ਉਮੀਦਵਾਰ ਮਿਲ ਗਏ ਸਾਰੀਆਂ ਸੀਟਾਂ ਤੇ? ਸਾਡੀ ਪਾਰਟੀ ਕੋਲ ਦੂਜੇ ਨੰਬਰ ਤੇ ਉਮੀਦਵਾਰ ਹੈਗੇ ਨੇ। ਪਹਿਲੇ ਨੰਬਰ ਤੇ ਕੌਣ ਹੈ? ਕਾਂਗਰਸ ਕੋਲ ਸਭ ਤੋਂ ਵੱਧ ਨੇ ਤੇ ਅਕਾਲੀ ਦਲ ਕੋਲ, ਲੇਕਿਨ ਅਕਾਲੀ ਦਲ ਕੋਲ ਵੀ ਵਾਧੂ ਨੇ। ਲੇਕਿਨ ਗੱਲ ਤਾਂ ਇਹ ਆ ਵੀ ਭਾਰਤੀ ਜਨਤਾ ਪਾਰਟੀ, ਤੁਸੀਂ ਆਪਣੀ ਡਿਬੇਟ ਸੀਗੀ ਕਿਸਾਨ ਅੰਦੋਲਨ ਦਾ ਅਸਰ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਇਹ ਕਿਸਾਨ ਅੰਦੋਲਨ ਦਾ ਹੀ ਅਸਰ ਆ ਵੀ ਅਸ਼ਵਨੀ ਸ਼ਰਮਾ ਦਾ ਵਿਰੋਧ ਹੋ ਰਿਹਾ ਫਿਰੋਜ਼ਪੁਰ 'ਚ, ਅਸ਼ਵਨੀ ਸ਼ਰਮਾ ਦਾ ਵਿਰੋਧ ਹੋ ਰਿਹਾ ਹੁਸ਼ਿਆਰਪੁਰ 'ਚ, ਵਿਜੇ ਸੰਪਲਾ ਦਾ ਵਿਰੋਧ ਹੋ ਰਿਹਾ ਮੋਗੇ 'ਚ, ਇਹ ਕਿਸਾਨ ਅੰਦੋਲਨ ਦਾ ਅਸਰ ਆ। ਮੈਂ ਇੱਥੇ ਗੱਲ ਕਹਿਣੀ ਚਾਹੁੰਦਾ, ਘੱਟੋ ਘੱਟ BJP ਦਾ ਜੇ ਕੋਈ ਸੁਣਦਾ ਹੋਵੇ ਤਾਂ ਜਿਹੜੀਆਂ ਕਿਸਾਨਾਂ ਦੀਆਂ ਡਿਮਾਂਡਾਂ ਨੇ, 3 ਕਾਨੂੰਨ ਉਹ ਵਾਪਸ ਲੈ ਲੈਣ, ਪੰਜਾਬ ਦੇ ਮਾਹੌਲ ਨੂੰ ਖਰਾਬ ਹੋਣ ਤੋਂ ਜਾਂ ਦੇਸ਼ ਦੇ ਮਾਹੌਲ ਨੂੰ ਖਰਾਬ ਹੋਣ ਤੋਂ ਬਚਾ ਲੈਣ। ਠੀਕ ਠੀਕ, ਰਾਣਾ ਵਜੀਰ ਚਹਿਲ, ਕਿਸਾਨ ਅੰਦੋਲਨ ਵਿੱਚ ਬਹੁਤ ਪਰਿਵਾਰ ਹੈ ਪੰਜਾਬ ਤੋਂ ਗਏ ਹੋਏ ਆ, ਤੁਸੀਂ ਉੱਥੇ ਜਾ ਕੇ ਹੋਏ ਅੰਦੋਲਨ ਦੇ ਵਿੱਚ, ਰਾਣਾ ਵਜੀਰ ਚਹਿਲ, ਤੁਹਾਨੂੰ ਲੱਗਦਾ ਕਿ ਵੋਟਾਂ ਉਸ ਤਰੀਕੇ ਨਾਲ ਭੁਗਤ ਸਕਣਗੀਆਂ ਜਿਸ ਤਰੀਕੇ ਨਾਲ ਤੁਸੀਂ ਉਮੀਦ ਲਾਈ ਹੋਈ ਹੈ, ਕਿ ਤੁਸੀਂ ਪਹਿਲਾਂ ਹੀ ਉਮੀਦ ਲਾਈ ਹੈ ਕਿ ਵੋਟਾਂ ਘੱਟ ਭੁਗਤਣਗੀਆਂ, ਅਤੇ ਚਲੋ ਜਿਸ ਤਰੀਕੇ ਨਾਲ ਇਹ ਕਹਿ ਰਹੇ ਆ ਕਿ ਤੁਸੀਂ ਲੁੱਟਣਾ ਹੈਗਾ ਕਾਰਪੋਰੇਸ਼ਨਾਂ ਨੂੰ, ਨਗਰ ਪੰਚਾਇਤ ਦੀਆਂ ਚੋਣਾਂ ਨੂੰ, ਉਹ ਇਲਜ਼ਾਮ ਇਹਨਾਂ ਦੇ ਸਹੀ ਸਾਬਤ ਹੋ ਰਹੇ ਆ? ਦੇਖੋ KP ਸਿੰਘ ਜੀ, ਪਹਿਲੀ ਗੱਲ ਤਾਂ ਹੈਗੀ ਹੈ, ਮੈਂ ਤੁਹਾਨੂੰ ਅੱਗੇ ਵੀ ਗੱਲ ਕਈ ਵਾਰੀ ਗੱਲ ਕਰਦਾ ਨਾ, ਕਈ ਮਸਲੇ ਇਹੋ ਜਿਹੇ ਹੁੰਦੇ ਆ ਸਾਨੂੰ ਪਾਰਟੀ ਪੱਧਰ ਤੋਂ ਪਾਸੇ ਹੋ ਕੇ ਸੋਚਣ ਦੀ ਗੱਲ ਹੁੰਦੀ ਆ, ਜਿਵੇਂ ਕਿ ਕਿਸਾਨੀ ਮਸਲਾ। ਜੇ ਉਸ ਮਸਲੇ ਤੇ ਤੁਸੀਂ ਮੇਰੀ ਇੰਡੀਵਿਜੁਅਲ ਰਾਇ ਲੈਣਾ ਚਾਹੁੰਦੇ ਹੋ ਤਾਂ ਮੈਂ ਸਮਝਦਾ ਕਿ ਇਸ ਵੇਲੇ ਇਲੈਕਸ਼ਨ ਹੋਣੇ ਹੀ ਨਹੀਂ ਚਾਹੀਦੇ ਸੀਗੇ, ਬਟ ਕੌਨਸਟੀਟਿਊਸ਼ਨਲੀ ਉਹ ਹੋ ਗਏ, ਉਹ ਡਿਲੇ ਨਹੀਂ ਹੋ ਸਕਦੇ ਸੀ। ਤੇ ਬਾਕੀ ਜਿੱਥੋਂ ਤੱਕ ਦੀ ਗੱਲ ਰਹਿ ਗਈ, ਤੁਸੀਂ ਇਹ ਗੱਲ ਕਰਦੇ ਹੋ ਜਿਹੜੀ ਇਹ ਵੋਟ ਹੁੰਦੀ ਆ, ਇਹ ਵੋਟ ਭਾਈਚਾਰਕ ਸਾਂਝ ਦੀ ਵੋਟ ਆ, ਇਹ ਕੋਈ ਲੁੱਟੀ ਨਹੀਂ ਜਾ ਸਕਦੀ ਜਾਂ ਕੁੱਟੀ ਨਹੀਂ ਜਾ ਸਕਦੀ। ਇਹ ਤਾਂ ਜਿਹਦਾ ਮਨ ਜਿਹਨੂੰ ਕਰਦਾ ਉਹ ਵੋਟ ਉਹਨੇ ਪੋਲ ਕਰਨ ਜਾਣਾ, ਚਾਹੇ ਉਹਨੂੰ ਧਰਨੇ ਤੋਂ ਉੱਥੇ ਜਾਣਾ ਪਵੇ। ਕਾਂਗਰਸ ਨੇ ਕੋਈ ਏਦਾਂ ਦੀ ਸਥਿਤੀ ਜਾਂ ਸਿਸਟਮ ਨਹੀਂ ਕ੍ਰੀਏਟ ਕੀਤਾ ਕਿ ਜੀ ਉਹਨਾਂ ਨੂੰ ਅਸੀਂ ਲੁੱਟਣਾ ਹੀ ਆ। ਬਟ ਮੈਂ ਇੱਕ ਥੋੜੀ ਜਿਹੀ ਇੱਕ ਐਡ ਆਨ ਕਰਨਾ ਚਾਹੁੰਦਾ ਕਿ ਮੈਂ ਹਮੇਸ਼ਾ ਕਿਹਾ ਆਪਦੀ ਪਾਰਟੀ ਦੇ, ਮੈਂ ਆਪਦੇ ਪ੍ਰਧਾਨ ਸਾਹਿਬ ਨੂੰ ਵੀ ਇਹ ਗੱਲ ਕਹੀ ਸੀ ਐਸ ਬੀਂਗ ਐਜ਼ ਅ ਚੀਫ ਪਰਸਨ ਕਿ ਜਾਖੜ ਸਾਹਿਬ ਜੋ ਫਿਰੋਜ਼ਪੁਰ ਹੋਇਆ ਬਹੁਤ ਗਲਤ ਹੋਇਆ, ਕਿਉਂਕਿ ਅਸੀਂ ਜ਼ਰੂਰਤ ਰੱਖਦੇ ਹਾਂ ਇੰਨੀ ਪਾਰਟੀ ਦੇ ਵਿੱਚ ਆਪਦੀ ਗੱਲ ਕਰਨ ਦੀ ਕਿ ਕਾਰਪੋਰੇਸ਼ਨ ਜਾਂ ਸਰਪੰਚੀ ਦੇ ਇਲੈਕਸ਼ਨ ਹੁੰਦੇ ਆ ਭਾਈਚਾਰਕ ਸਾਂਝ, ਪਰ ਜੋ 10 ਸਾਲ ਦੇ ਵਿੱਚ ਹੋਇਆ, ਗਰੇਵਾਲ ਸਾਹਿਬ ਇਸ ਗੱਲ ਦਾ ਇੱਥੇ ਜਵਾਬ ਦੇ ਦੇਣ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਪਤਾ ਹੈ। ਮੈਂ ਜਵਾਬ ਲੈ ਲੈਣਾ, ਸਰਪੰਚਾਂ ਲੁੱਟੀਆਂ ਤੇ ਅੱਜ ਜੇ ਗੱਲ ਕਰਦੇ ਕਾਂਗਰਸ ਪਾਰਟੀ ਕਰ ਰਹੀ ਆ, ਮਲੋਟ ਏਰੀਏ ਦੇ ਵਿੱਚ ਇੱਕ ਅਕਾਲੀ ਦਲ ਦੇ ਕਿਤੇ ਧੱਕਾ ਨਹੀਂ ਹੋਇਆ, ਮੁਕਤਸਰ ਦੇ ਵਿੱਚ ਕਿਤੇ ਨਹੀਂ ਧੱਕਾ ਹੋਇਆ, ਬਟ ਜਦੋਂ ਇਹਨਾਂ ਦੀ ਸਰਕਾਰ ਸੀ ਮਲੋਟ ਦੇ ਵਿੱਚ ਸਾਰੀਆਂ ਸੀਟਾਂ ਲੁੱਟੀਆਂ ਜਾਂਦੀਆਂ ਸੀ। ਠੀਕ ਠੀਕ, ਸਾਰੀਆਂ ਬਲਾਕ ਸਨ। ਚਲੋ ਮੈਂ ਲੈ ਲੈਣਾ ਤੁਹਾਡੇ ਸਵਾਲ ਦਾ ਜਵਾਬ।
ਤੁਹਾਡੇ ਸਵਾਲ ਦਾ ਜਵਾਬ ਲੈਣਾ ਰਾਣਾ ਬੀਜੀ ਚੱਲ ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ ਪਲੀਜ਼। ਤੁਸੀਂ 3 ਦਿਨ ਦਾ ਗੈਪ ਕਿਉਂ ਰੱਖਿਆ ਸਰ ਰਿਜ਼ਲਟ ਦੇ ਵਿੱਚ? ਉਹ ਜੀ ਥਰੂ ਆਊਟ ਬਾਈ ਪ੍ਰੋਸੈਸ ਜੋ ਵੀ ਹੈ ਉਹਨਾਂ ਨੇ ਆਪ ਦਾ ਸਿਸਟਮ ਦੇ ਵਿੱਚ ਰੱਖਿਆ ਉਹਦੇ ਬਾਰੇ ਮੈਂ ਕੋਈ ਜੀ ਪ੍ਰੋਸੈਸ ਨਹੀਂ ਜੀ ਗਲਤ ਹੈ ਇਹ ਪ੍ਰੋਸੈਸ ਨਹੀਂ ਉਸੇ ਟਾਈਮ ਉੱਥੇ ਰਿਜ਼ਲਟ ਕੱਢਿਆ ਜਾ ਸਕਦਾ ਰਹਿੰਦਾ ਮੇਸ਼ਿੰਦਰ ਗਰੇਵਾਲ ਠੀਕ ਠੀਕ ਹੈ ਸਰਾਹ ਸਾਹਿਬ ਠੀਕ ਹੈ ਤੁਹਾਡਾ ਆਰਗੂਮੈਂਟ ਨਿਕਲਦੇ ਰਹੇ ਉੱਥੇ ਰਿਜ਼ਲਟ ਹਾਂ ਗਰੇਵਾਲ ਸਾਹਿਬ ਸਰ ਲਾਸਟ ਸਵਾਲ ਦਾ ਜਵਾਬ ਦੇ ਦਿਓ ਰਾਣਾ ਵਜੀਰ ਚਹਿਲ ਜੋ ਸਵਾਲ ਚੱਕ ਰਿਹਾ ਵਾਰ-ਵਾਰ ਉਹ ਤੁਹਾਡੇ ਤੋਂ ਜਵਾਬ ਲੈਣਾ ਚਾਹੁੰਦੇ ਸਰ 10 ਸਾਲ ਵਿੱਚ ਤੁਸੀਂ ਕੀ ਕੀਤਾ ਮੈਂ ਦੇਖੋ ਮੇਰਾ ਤਾਂ ਛੋਟਾ ਭਰਾ ਲੱਗਦਾ ਉਮਰ 'ਚ ਵੀ ਛੋਟਾ ਤੇ ਮੇਰਾ ਖਿਆਲ ਰਾਜਨੀਤੀ ਵੀ ਛੋਟਾ ਹੋਣਾ ਹੈ ਇਹਨਾਂ ਨੂੰ ਪੰਜਾਬ ਵਿਧਾਨ ਸਭਾ ਦਾ ਰਿਕਾਰਡ ਦਿਖਾ ਦੇਣਾ ਅਕਾਲੀ ਦਲ ਵੇਲੇ ਲੋਕਲ ਬੋਡੀਜ਼ ਦੀ ਜ਼ਿਆਦਾ ਇਲੈਕਸ਼ਨ ਹੋਈ ਹੈ ਤੇ ਕੈਪਟਨ ਅਮਰਿੰਦਰ ਸਿੰਘ ਹੋਣੀ ਉਸ ਵੇਲੇ ਆਪੋਜੀਸ਼ਨ ਸੀਗੇ ਹਾਊਸ ਦਾ ਰਿਕਾਰਡ ਆ ਉਹਨਾਂ ਨੇ ਆਨ ਫਲੋਰ ਆਫ ਹਾਊਸ ਅਕਾਲੀ ਦਲ ਨੂੰ ਕੰਗ੍ਰੈਚੁਲੇਟ ਕੀਤਾ ਸੀਗਾ ਕਿ ਜਿੰਨੀਆਂ ਪੀਸਫੁਲ ਇਲੈਕਸ਼ਨਸ ਤੁਸੀਂ ਕਰਾਈਆਂ ਨੇ ਇਟ ਵਾਸ ਅਨਹਰਡ ਜੇ ਮੇਰੀ ਇਹ ਗੱਲ ਝੂਠੀ ਕਰ ਦੇਣ ਤੁਹਾਨੂੰ ਮੈਂ ਗਵਾਹ ਮਾਲੀ ਜੀ ਬੈਠੇ ਆ ਸਲਾਣਾ ਜੀ ਬੈਠੇ ਆ ਮੈਂ ਵਿਧਾਨ ਸਭਾ ਦਾ ਰਿਕਾਰਡ ਦਿਖਾ ਦੂੰ ਜੇ ਇਹ ਗੱਲ ਨਾ ਹੋਵੇ ਤਾਂ ਮੈਨੂੰ ਜੋ ਮਰਜ਼ੀ ਸਜ਼ਾ ਸੁਣਾਉਣ ਤੇ ਜੇ ਗੱਲ ਸੱਚੀ ਹੋਵੇ ਤਾਂ ਮੁੜ ਕੇ ਗੱਲ ਦੁਬਾਰਾ ਨਾ ਕਰੇ ਚਲੋ ਕੈਪਟਨ ਦੂਸਰੀ ਗੱਲ ਹੁਣ ਆ ਜੋ ਆਲਟਰਨੇਟਿਵ ਜਿਵੇਂ ਸਲਾਣਾ ਸਾਹਿਬ ਨੇ ਕਹੀ ਆ ਇੱਕ ਮਿੰਟ ਆ ਰਿਹਾ ਜੇ ਇਹਨਾਂ ਦੀ ਗੱਲ ਜੇ ਇਹਨਾਂ ਦੀ ਗੱਲ ਸੱਚ ਮੰਨ ਲਓ ਫਿਰ ਇਹ ਐਡਮਿਟ ਕਰ ਗਏ ਨਾ ਕਿ ਜੋ ਇਸ ਵੇਲੇ ਧੱਕਾ ਹੋ ਰਿਹਾ ਇਹ ਸਾਰਾ ਇਹਨਾਂ ਦਾ ਸਰਕਾਰ ਦੀ ਸ਼ਹਿਦ ਤੇ ਹੋ ਰਿਹਾ ਚਲੋ ਇਹ ਵੀ ਇਹਨਾਂ ਦੀ ਮਿਹਰਬਾਨੀ ਤੇ ਉਹਦੀ ਵਜ੍ਹਾ ਇਹ ਕੁਝ ਦੇਈ ਜਾਣ ਮਤਲਬ ਇੱਕ ਗੱਲ ਤਾਂ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਛੋਟੇ ਵੀਰ ਨੇ ਗੱਲ ਮੰਨ ਲਈ ਇਹ ਤੱਕਾ ਕਰ ਰਹੇ ਆ ਕਿਉਂਕਿ ਇਹ ਹੁਣ ਇਹਨਾਂ ਦੀ ਵਾਰੀ ਆ ਚਲੋ ਅਕਾਲੀ ਦਲ ਨੇ ਅੱਜ ਇਹ ਵੀ ਮੰਨ ਲਿਆ ਕਿ ਕਾਂਗਰਸ ਦੀ ਬੀ ਟੀਮ ਨਹੀਂ ਹੈਗੀ ਹੈ ਜਿਹੜੇ ਮੁੱਦੇ ਤੁਸੀਂ ਮੈਨੂੰ ਕਹਿ ਰਹੇ ਡਾਈਵਰਟ ਕਰ ਰਹੇ ਹਾਂ ਰਾਣਾ ਚੱਲ ਕੇਪੀ ਸਾਹਿਬ ਹਾਂ ਮੈਂ ਗਰੇਵਾਲ ਸਾਹਿਬ ਮੈਂ ਤੁਹਾਡਾ ਬੜਾ ਸਤਿਕਾਰ ਕਰਦਾ ਬਹੁਤ ਹੀ ਦਿਲੋਂ ਸਤਿਕਾਰ ਕਰਦਾ ਐਸ ਬੀਇੰਗ ਐਜ਼ ਅ ਯੂ ਆਰ ਐਜੂਕੇਟਡ ਪੋਲੀਟੀਸ਼ੀਅਨ ਤੇ ਪੜ੍ਹੇ ਲਿਖੇ ਬੰਦੇ ਦੀ ਹਮੇਸ਼ਾ ਦੂਸਰੀ ਗੱਲ ਛੋਟੇ ਵੱਡੇ ਦੀ ਨਹੀਂ ਹੁੰਦੀ ਕਿ ਉਮਰ ਦਾ ਤਕਾਜ਼ਾ ਜਾਂ ਹੋਰ ਮੈਂ 5 ਵਾਰੀ 38 ਸਾਲ ਦੀ ਉਮਰ ਹੋ ਗਈ 5 ਵਾਰੀ ਪ੍ਰਦੇਸ਼ ਕਾਂਗਰਸ ਕਮੇਟੀ ਦੇ ਵਿੱਚ ਕੰਮ ਕੀਤਾ ਹੁਣ ਐਜ਼ ਅ ਚੀਫ ਸਪੋਕਸ ਪਰਸਨ ਕਰ ਰਿਹਾ ਮੈਂ ਕੈਪਟਨ ਸਾਹਿਬ ਦੀ ਗੱਲ ਨਹੀਂ ਕਰਦਾ ਨਾ ਮੈਂ ਕਦੇ ਪਾਰਟੀ ਦੇ ਬੰਦੇ ਦੀ ਗੱਲ ਕੀਤੀ ਅੱਖਾਂ ਬੰਦ ਕਰਕੇ ਮੈਂ ਗਰਾਊਂਡ ਰਿਐਲਿਟੀਜ਼ ਦੀ ਗੱਲ ਕੀਤੀ ਹੈ 10 ਸਾਲ ਦੇ ਵਿੱਚ ਕੀ ਅਕਾਲੀ ਦਲ ਨੇ ਕੀਤਾ ਗਰਾਊਂਡ ਦੇ ਲੋਕਾਂ ਨੂੰ ਪਤਾ ਮਲੋਟ ਦੇ ਇਲੈਕਸ਼ਨ ਦੇ ਵਿੱਚ ਚਲੋ ਠੀਕ ਠੀਕ ਕਰਾਣਾ ਚਾ ਰਾਣਾ ਚਾਲ ਠੀਕ ਹੈ ਤੁਹਾਡਾ ਆਰਗੂਮੈਂਟ ਉੱਤੇ ਜਾ ਕੇ ਤੁਹਾਡਾ ਆਰਗੂਮੈਂਟ ਆ ਗਿਆ ਲੰਬੀ ਸੈਕਸ਼ਨ ਲੁਕਾ ਰਿਹਾ ਇੱਕ ਇਲੈਕਸ਼ਨ ਦੇ ਵਿੱਚ ਸਾਹਮਣੇ ਖੜ ਕੇ ਅਸੀਂ ਠੀਕ ਹੈ ਰਾਣਾ ਚਾਲ ਤੁਹਾਡਾ ਆਰਗੂਮੈਂਟ ਆ ਗਿਆ ਰਾਣਾ ਚਾਲ ਤੁਹਾਡਾ ਆਰਗੂਮੈਂਟ ਆ ਗਿਆ ਠੀਕ ਠੀਕ ਹੈ ਮਾਲੀ ਸਾਹਿਬ ਇੱਕ ਸਿੰਗਲ ਲਾਈਨ 'ਚ ਤੁਹਾਡਾ ਕਮੈਂਟ ਚਾਹੀਦਾ ਲਾਸਟ ਕਮੈਂਟ ਮਾਲੀ ਸਾਹਿਬ ਦਿੱਲੀ ਦੇ ਵਿੱਚ ਜਿਹੜੇ ਕਿਸਾਨ ਬੈਠੇ ਆ ਕਿਸਾਨ ਅੰਦੋਲਨ ਉੱਥੇ ਚੱਲ ਰਿਹਾ ਬਾਰਡਰਾਂ ਤੇ ਬੈਠੇ ਆ ਇਹ ਨਗਰ ਕੌਂਸਲ ਨਗਰ ਨਿਗਮ ਚੋਣਾਂ ਦੇ ਵਿੱਚ ਇਹ ਸਿਆਸੀ ਪਾਰਟੀਆਂ ਨਗਰ ਪੰਚਾਇਤ ਚੋਣਾਂ ਦੇ ਵਿੱਚੋਂ ਉਹਨਾਂ ਨੂੰ ਕੀ ਸੁਨੇਹਾ ਦੇ ਰਹੀਆਂ ਮਾਲੀ ਸਾਹਿਬ ਦੇਖੋ ਜੀ ਪਹਿਲੀ ਗੱਲ ਇਹ ਆ ਇਹ ਚੋਣਾਂ ਕਰਾਉਣੀਆਂ ਕੋਈ ਸੰਵਿਧਾਨਕ ਆਬਲੀਗੇਸ਼ਨ ਨਹੀਂ ਸੀ 6 ਮਹੀਨੇ ਖਾਤਰ ਸਰਕਾਰ ਅੱਗੇ ਪਾ ਸਕਦੀ ਸੀ ਪਰ ਉਹ ਜਿਹੜੀਆਂ ਚੋਣਾਂ ਹੋਣੀ ਤੇ ਵਿਧਾਨ ਸਭਾ ਦੇ ਬਿਲਕੁਲ ਨੇੜੇ ਆ ਜਾਣੀਆਂ ਸੀ ਉਦੋਂ ਨੂੰ ਕਿਸਾਨ ਅੰਦੋਲਨ ਦਾ ਅਸਰ ਘੱਟ ਹੋ ਜਾਣਾ ਸੀ ਪਤਾ ਨਹੀਂ ਉਦੋਂ ਕੀ ਹਾਲ ਬਣਦਾ ਲੋਕ ਕਰਾਉਂ ਇਹ ਮਿੱਥ ਕੇ ਪੋਲੀਟੀਕਲ ਫੈਸਲਾ ਨੰਬਰ 1 ਨੰਬਰ 2 ਇਹ ਕਿਸਾਨ ਅੰਦੋਲਨ ਨੂੰ ਸੁਨੇਹਾ ਇਹ ਦੇ ਰਿਹਾ ਕਿ ਤੁਸੀਂ ਆਪਦਾ ਜੋ ਕਰ ਰਹੇ ਆ ਸਾਤੋਂ ਜਿੰਨਾ ਕਿ ਕਾਟੋ ਕਲੇਸ਼ ਹੋ ਕੇ ਹੁੰਦਾ ਅਸੀਂ ਇਹ ਕਰ ਰਹੇ ਆ ਕਰੋਨਾ ਕਾਲ ਨੂੰ ਸਾਰੇ ਹਾਕਮਾਂ ਨੇ ਆਪਣੇ ਪਾਪਾਂ ਨੂੰ ਧੋਣ ਦੀ ਗੰਗਾ ਬਣਾਇਆ ਹੋਇਆ ਰੈਲੀਆਂ ਹੋ ਸਕਦੀਆਂ ਕਿਸਾਨ ਅੰਦੋਲਨ ਹੋ ਸਕਦਾ ਐਜੂਕੇਸ਼ਨ ਸਿਸਟਮ ਨੂੰ ਸਾਰੇ ਸਹਿਮਤੀ ਨਾਲ ਬੰਦ ਕਰ ਰਿਹਾ ਬਾਕੀ ਸਾਰੀਆਂ ਬੱਸਾਂ ਚੱਲਦੀਆਂ ਸਵਾਰੀਆਂ ਚੱਲਦੀਆਂ ਸਭ ਕੁਝ ਚੱਲਦਾ ਸਕੂਲ ਕਾਲਜ ਕਿਉਂ ਬੰਦ ਨੇ ਜੀ ਕੱਲੀ ਇਹ ਕੁਐਸਚਨ ਥੋੜਾ ਵੀ ਉਹ ਕਿਉਂਕਿ ਕਿਸਾਨ ਅੰਦੋਲਨ 'ਚ ਲੱਗੀਆਂ ਹੋਈਆਂ ਨੇ ਕਿਸਾਨ ਅੰਦੋਲਨ 'ਚ ਟਰਾਂਸਪੋਰਟ ਵੀ ਲੱਗੇ ਹੋਏ ਨੇ ਇਸ ਕਰਕੇ ਮਿੱਥ ਕੇ ਐਜੂਕੇਸ਼ਨ ਸਿਸਟਮ ਨੂੰ ਇਹ ਤਬਾਹ ਕਰ ਰਹੇ ਨੇ ਬਾਕੀ ਇਹਨਾਂ ਦਾ ਸਾਰਾ ਸਿਸਟਮ ਚੱਲ ਰਿਹਾ ਬਾਕੀ ਗੱਲ ਠੀਕ ਆ ਤੁਹਾਡੀ ਇਹਨਾਂ ਦਾ ਸੁਨੇਹਾ ਇਹੀ ਆ ਵੀ ਅਸੀਂ ਆਪਣੀ ਵਾਰੀ ਲੁੱਟ ਰਹੇ ਹਾਂ ਤੁਸੀਂ ਆਪਦਾ ਕੰਮ ਕਰੋ ਗੱਲ ਖਤਮ ਚਲੋ ਬਹੁਤ ਬਹੁਤ ਧੰਨਵਾਦ ਮਾਲੀ ਸਾਹਿਬ ਤੁਹਾਡਾ ਮੇਸ਼ਿੰਦਰ ਸਿੰਘ ਗਰੇਵਾਲ ਤੁਹਾਡਾ ਵੀ ਬਹੁਤ ਧੰਨਵਾਦ ਰਾਣਾ ਬਲਜੀਤ ਸਿੰਘ ਚਹਿਲ ਤੁਹਾਡਾ ਬਹੁਤ ਧੰਨਵਾਦ ਸੰਤੋਖ ਸਿੰਘ ਸਲਾਣਾ ਤੁਹਾਡਾ ਬਹੁਤ ਧੰਨਵਾਦ ਅਸੀਂ ਸਾਰੀਆਂ ਧਿਰਾਂ ਨੂੰ ਸਵਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇਹਨਾਂ ਸਵਾਲਾਂ ਦੇ ਵਿਚਾਲੇ ਜਿਹੜੇ ਉਹ ਜਵਾਬ ਦਿੰਦੇ ਆ ਉਹ ਤੁਹਾਡੇ ਸਾਹਮਣੇ ਹੁੰਦੇ ਆ ਪਰ ਇਹਨਾਂ ਜਵਾਬਾਂ ਦੇ ਵਿਚਾਲੇ ਕਿਸਾਨਾਂ ਨੂੰ ਇਹ ਕੀ ਜਵਾਬ ਦੇਣਗੇ ਇਹ ਨਗਰ ਕੌਂਸਲ ਚੋਣਾਂ ਦੇ ਨਾ ਤਾਂ ਨਤੀਜੇ ਤੈਅ ਕਰਨਗੇ ਨਾ ਨਗਰ ਨਿਗਮ ਚੋਣਾਂ ਦੇ ਨਤੀਜੇ ਤੈਅ ਕਰਨਗੇ ਜਿਹੜੀਆਂ 8 ਨਗਰ ਨਿਗਮਾਂ ਦੀਆਂ ਚੋਣਾਂ 109 ਨਗਰ ਕੌਂਸਲਾਂ ਨਗਰ ਪੰਚਾਇਤਾਂ ਦੀਆਂ ਆਮ ਜ਼ਿਮਨੀ ਚੋਣਾਂ ਹੈਗੀਆਂ ਇਹਦੇ ਨਤੀਜੇ ਤੈਅ ਕਰਨਗੇ ਕਿ ਇਹਨਾਂ ਸਿਆਸੀ ਧਿਰਾਂ ਨੇ ਕਿਸਾਨਾਂ ਪ੍ਰਤੀ ਕਿੰਨੀ ਸੰਜੀਦਗੀ ਦਿਖਾਈ ਅਤੇ ਉਦੋਂ ਕਿਸਾਨ ਇਹਨਾਂ ਤੋਂ ਸਵਾਲ ਜ਼ਰੂਰ ਪੁੱਛਣਗੇ ਅਤੇ ਮੈਂ ਲਗਾਤਾਰ ਕਿਸਾਨਾਂ ਦਾ ਸਵਾਲ ਕਰ ਰਿਹਾ ਬਹੁਤ ਧੰਨਵਾਦ।